इस दे नाल ही बेनती करा कि आउण वाले महीने दे विच जिहड़ा चल रहा है 5 जनवरी नूं साहिब श्री गुरु गोबिंद सिंह वाला प्रकाश दिहाड़ा है, 3 जनवरी नूं अखंड पाठ साहिब बलाक होंगे, 5 दिन भोग पाए जाएंगे, 6 जनवरी नूं गुरद्वारा साहिब विखे अमृत संचार होगा। अमृत पौराशी सज्जन के चरणों में बेनती है कि वह अपने नाम लाइब्रेरी के विच लिखाउण का जतन करो और 6 जनवरी को कौम के महान शहीद भाई सुखवंत सिंह नवी शहीदी दिहाड़ा भी प्यार सत्कार और शरदा से मनाया जाएगा। आप हम भाई साहब भाई मोहन सिंह हाल पासों गुरमत विचार सबन करिए उपरंत भाई साहब भाई तलोक सिंह जी पौना साहब ने गीत जिता हाजरी करेगा। वाहिगुरु जी का खालसा वाहिगुरु जी की फतह। वाहिगुरु साहिब जीओ तुम्हारे गुण क्या कहा मेरे सतगुरा, जब गुरु बोले तब किसने हुए जाए, हम जैसे अपराधी अगर कोई राखे, जैसे हम सतगुरु राखिए चढ़ाए, गुरु पिता तू है, गुरु माता तू, गुरु बंधक मेरा सखा सहाय, सतनाम वाहे गुरु साहिब जीओ, गौड़ी महला पंजवां, अपने लोग को कीनो मीत, सगल मनोरथ मुकत पद गीत, ऐसा मीत करो सब कोए, जाते गिरता कोई न हुए रहाओ, अपने सुवाए हृदय तारिया, दुख दर्द रोग सगल बिदारिया, रसना की दी भूलत राम, पूरन होए सगले काम, अनेक बार नानक बलिहारा, सफल दर्शन गोविंद हमारा, वाहिगुरु जी का खालसा वाहिगुरु जी की फतेह। जुग जुग अटल शब्द ग्रंथ सतगुरु धन गुरु ग्रंथ साहिब सच्चे पातशाह जी दी पावन पवित्र हजूरी अंदर जुड़ बैठी साध संगत, 2023 सन नूं अलविदा कहिंदे हुंदिआं ते 2024 नूं वेलकम कहण दे लई आपां सारिआं ने धन गुरु ग्रंथ साहिब सच्चे पातशाह जी नूं अज दा जो इलाही फरमान आप जी ने सरवण कीता है उहदे मुताबक परम मित्र मानदिआं होइआं
गुरु चरणा दे विच हाजरी भरी है ते हजूर धन गुरु अर्जन साहब सच्चे पातशाह जी दे पावन मुखारबिंद तो उच्चारण किया होया इलाही फरमान गौड़ी राग के अंदर आप जी ने सरवण किया। इहदे विच हजूर ने जिक्र किया है ऐसा मीत करहु सब कोए जाते बिरथा कोए ना होए कि हे भाई उस परम पिता अकाल पुरख वाहिगुरु नूं अपना सदा लई मित्र बना ले जिहदी मित्रता हासिल करन तों बाद कदे भी तेरे जीवन दे विच कोई दुख नहीं व्यापेगा। ते इहो जिहा मित्र है जिन्हें अज तक किसी नूं निराश नहीं किया। जिहड़ा भी अकाल पुरख वाहिगुरु जी का मित्र बनिया है वो असल दे विच उहदियां बख्शिशां तों वांझा नहीं रहा। उहदियां फिर सारे शब्द दे विच खूबियां बयान कीतियां। वैसे आपां आम मित्र दे लई पंजाबी दा शब्द दोस्त सत दोस्त वरत लैंदे। वैसे एक विद्वान ने अर्थ करदिआं होइआं सत दा मतलब हुंदा जूस किसी भी फ्रूट का। ते जदों दो जूस एक थां ते मिला दित्ते जाण उन्हां नूं फिर वख नहीं किया जा सकता। दोस्त असल दे विच हर कोई तकरीबन बनता जिवें कि साडे अंदर की सोच हुंदी ना ते सोच दे नाल मिलदा जुलदा ही असीं समाज दे विच दोस्त बनांदे। गुरु ग्रंथ साहब जी की बाणी दे विच धन गुरु रामदास सच्चे पातशाह जी नूं एक वारी सिखां ने पुछिआ सी कि वैसे तां बहुत सारे इहो जिहे शरीर ने जिहड़े तुहाडे चरणां दे नाल इन्ने जुड़े होए ने उह कहिंदे ने मैं बिन गुर देखे नींद ना आवै कि गुरु नूं वेखण तों बिना उहनां नूं नींद नहीं पैंदी। पर बहुत सारे ऐसे भी हो सकते ने कई वारी फिजिकली हाजरी भरदे ने पर उहनां नूं तुहाडे वचनां दे प्रति उहनां विश्वास जां उस आइडियोलॉजी नूं समझ के जीवन दे विच अपना नहीं पाते। ਤੁਹਾਨੂੰ ਅੰਦਰੋਂ ਦੋਸਤ ਨਹੀਂ ਬਣਾ ਪਾਉਂਦੇ ਜਾਂ ਇਸ ਤਰ੍ਹਾਂ ਕਹਿ ਲਈ ਵੀ ਤੁਹਾਡੇ ਕੋਲ ਉਹਨਾਂ ਦਾ ਬਹਿਣਾ ਉਹਨਾਂ ਨੂੰ ਨਸੀਬ ਨਹੀਂ ਹੁੰਦਾ। ਇਹਦਾ ਰੀਜ਼ਨ ਕੀ? ਅਤੇ ਗੁਰੂ ਸਾਹਿਬ ਜੀ ਨੇ ਜ਼ਿਕਰ ਕੀਤਾ ਜਿਨ ਕੇ ਚਿੱਤ ਕਠੋਰ ਹੈ ਸੇ ਬਹਿ ਨਾ ਸਤਿਗੁਰ ਪਾਸ। ਅਸਲ ਵਿੱਚ ਕਹਾਣੀ ਹੈ ਵੀ ਜਿਹਦੇ ਚਿੱਤ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਨਾਲ ਈਰਸ਼ਾ ਦੇ ਨਾਲ ਇੰਟੋਲਰੈਂਸ ਦੇ ਨਾਲ ਅੰਦਰੋਂ ਕਠੋਰ ਹੋ ਜਾਂਦੇ ਨੇ ਉਹਨਾਂ ਨੂੰ ਕਈ ਵਾਰੀ ਸਪਿਰਚੁਅਲਿਜ਼ਮ ਚੰਗਾ ਨਹੀਂ ਲੱਗਦਾ। ਗੁਰੂ ਸਾਹਿਬ ਜੀ ਦੀ ਬਾਣੀ ਦੇ ਨਾਲ ਉਹਨਾਂ ਦੀ ਥਿੰਕਿੰਗ ਜਿਹੜੀ ਮੇਲ ਨਹੀਂ ਖਾਂਦੀ ਕਿਉਂਕਿ ਉੱਥੇ ਸੱਚ ਵਰਤਦਾ ਕੁੜਿਆਰਾਂ ਚਿੱਤ ਉਦਾਸ ਉੱਥੇ ਸੱਚ ਵਰਤਦਾ ਹੈ। ਉਹ ਅਸਲ ਦੇ ਵਿੱਚ ਅੰਦਰੋਂ ਉਹ ਸੱਚਾਈ ਨੂੰ ਸੁਣ ਕੇ ਉਹਦੇ ਮੁਤਾਬਕ ਚੱਲ ਨਹੀਂ ਪਾਉਂਦੇ। ਉਹ ਕਈ ਵਾਰੀ ਬੰਦਾ ਪ੍ਰਣ ਕਰਦਾ ਹੈ ਪਰ ਅੰਦਰੋਂ ਉਹ ਚੱਲ ਨਹੀਂ ਪਾਉਂਦੇ, ਗੁਰੂ ਦੇ ਨਾਲ ਬਹਿ ਨਹੀਂ ਪਾਉਂਦੇ। ਤੇ ਅੱਜ ਦੇ ਸ਼ਬਦ ਦੇ ਅੰਦਰ ਗੁਰੂ ਸਾਹਿਬ ਜੀ ਨੇ ਸਾਡੀ ਇਸੇ ਬਿਰਤੀ ਨੂੰ ਵੀ ਇਸ ਅੱਜ ਨਵੇਂ ਸਾਲ ਦੀ ਅਸੀਂ ਸ਼ੁਰੂਆਤ ਕਰਨੀ ਤੇ ਅਸੀਂ ਆਪਣਾ ਮਿੱਤਰ ਉਸ ਪਰਮ ਪਿਤਾ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਬਣਾ ਲਈਏ। ਵੈਸੇ ਨਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਦਿਨਾਂ ਦੇ ਬਾਰੇ ਇਹ ਨਵੇਂ ਸਾਲ ਦੀ ਆਮਦ ਦੇ ਬਾਰੇ ਇਹ ਵੀ ਥੋੜ੍ਹੇ ਜਿਹੇ ਸਾਡੇ ਜਿਹੜੇ ਕੰਸੈਪਟ ਕਲੀਅਰ ਹੋਣੇ ਚਾਹੀਦੇ ਨੇ। ਗੁਰੂ ਸਾਹਿਬ ਜੀ ਨੇ ਬਾਣੀ ਦੇ ਅੰਦਰ ਕਿਸੇ ਵੀ ਸਮੇਂ ਨੂੰ ਚੰਗਾ ਜਾਂ ਮਾੜਾ ਨਹੀਂ ਮੰਨਿਆ। ਜਿਵੇਂ ਤਾਂ ਕੱਲ੍ਹ ਦਿਨ ਨਿਕਲਿਆ ਸੀ ਕੱਲ੍ਹ ਨੂੰ ਵੀ ਤਕਰੀਬਨ ਉਸ ਤਰ੍ਹਾਂ ਦਾ ਨਿਕਲੇਗਾ। ਪਰ ਇੱਕ ਵਿੱਚ ਗੱਲ ਯਾਦ ਰੱਖਣ ਵਾਲੀ ਹੈ ਵੀ ਜਿਹੜਾ ਸਮਾਂ ਸਾਡੇ ਕੋਲੋਂ ਚਲਾ ਜਾਂਦਾ ਨਾ ਉਹਨੂੰ ਦੁਬਾਰਾ ਅਸੀਂ ਰਿਵਾਇੰਡ ਨਹੀਂ ਕਰ ਸਕਦੇ, ਰਿਟਰੀਵ ਨਹੀਂ ਕਰ ਸਕਦੇ ਜਾਂ ਦੁਬਾਰਾ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਲਿਆ ਨਹੀਂ ਸਕਦੇ। ਅਸਲ ਦੇ ਵਿੱਚ ਜਿਹੜਾ ਦਿਨ ਨਿਕਲ ਗਿਆ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜੋ ਦਿਨ ਆ ਗਿਆ ਸੋ ਦਿਨ ਜਾਹੀ ਕਰਨਾ ਕੂਚ ਰਹਿਣ ਕਰਨਾ। ਸਮਾਂ ਆਪਣੇ ਪੇਸ ਦੇ ਨਾਲ ਸੇਮ ਰਫਤਾਰ ਦੇ ਨਾਲ ਚੱਲਦਾ ਜਾ ਰਿਹਾ। ਬੰਦੇ ਦਾ ਅਸਲ ਦੇ ਵਿੱਚ ਡਿਪੈਂਡ ਬੰਦੇ 'ਤੇ ਕਰਦਾ ਵੀ ਉਹਦੇ ਕਿੰਨੇ ਵਧੀਆ ਵਿਚਾਰ ਬਣ ਪਾਉਂਦੇ ਨੇ, ਕਿੰਨੀ ਵਧੀਆ ਉਹ ਆਈਡੀਓਲੋਜੀ ਨੂੰ ਆਪਣੇ ਜੀਵਨ ਦੇ ਵਿੱਚ ਵਿਚਾਰਾਂ ਨੂੰ
रियलाइज करके अपने जीवन च प्रैक्टिकली एक्शन करता है उसके मुताबिक उसका जीवन वो जरा दिन चंगा या माड़ा या साल सारा चंगा या माड़ा साबित होता है। जिवें साडे लई सब तो वधिया जिहड़ा दिन असीं मनना होवे जिदन गुरु नानक साहब सच्चे पातशाह इस धरती ते आए ने साडे लई उह सब तो वधिया दिन सी। मन लईए सपोज करिए वैसे तो दिन सारे इक्को वर्गे हुंदे ने पर साडे लई उदन क्योंकि रब की बाणी उन्हां राहीं ही प्रगट होई है सारी विचारधारा धरती ते आई है साडे जीवन नूं जिवें दी शेप मिली है उह सारा कुछ उन्हां ने दित्ता है। फिर महान कुरबानियां के दौर दे विच्चों बाकी गुरु साहिबान निकले ने महान शहीद निकले ने कहण दा मतलब सारा कुछ गुरु नानक साहब जी दे नाल ही वापरिया है। साडे लई उह दिन बड़ा महान है पर उस बंदे दे लई महान है जिन्हें उदन गुरु नानक साहब की बाणी समझ के अपने जीवन च अपना के उहदे मुताबक चलना है। जे सेम डे बंदा किसी गलत थॉट दे विच कोई क्राइम कर दे किसी की इज्जत आबरू हाथ पा दे किसी दे चोरी कर ले जा नशे दे विच आके अपना जा किसी का नुकसान कर ले हुण उह दिन दूजे दिनों वर्गा ही चढ़िया सी पर बंदे की थिंकिंग गलत होण करके एक्शन गलत होण करके असल दे विच उहदे लई गलत साबित होया। सेम जिहड़ा दिन साडे लई आउंदा ना गुरु ग्रंथ साहिब जी की बाणी जो दिन आवै सो दिन जाही करना तूत रहन थिरना है जो आ रहा वो जा रहा है। इसलिए गुरु साहब जी ने कहा दिन चंगा कहना सोई दिन सुहावना जित प्रभ आवै चित। अज सानू चेता होया ना गुरुद्वारे आने का भावे असी बहाने नाल भी आईए अज का शब्द भी यही गल कह रहा है कि कई बार बंदा रब नू मित्र बनाता अपने अंदर दे लोभ करके। गुरु साहब जी वेखो किन्ने दयाल ने अज का शब्द मैं चोण इसे लिए की भी ये शब्द बड़ा साढ़े ते सारयां ते ठुकदा है। हजूर कहिंदे ने रब के दर ते उहनू मित्र बनाउण लई किसी भी भावना के नाल आवे जिहा मनोरथ कर अराधे सो संतन ते पावे भी जिवें दा मनोरथ लै के आएगा उस अकाल पुरख तो वह प्राप्ति होगी। तो गुरु साहब जी अज के शब्द के अंदर जिक्र कर रहे हैं कि अपने लोभ को कीनो मीत। वैसे बंदा स्वार्थी हर बंदा उहदे किधर ना किधर सैल्फिश हुंदा है और दुनियावी तौर पर भी जिहड़े मित्र हुंदे ने ना गुरु साहब जी के अंदर जामी ने हजूर कहिंदे ने जो संसार है कह कुटुंब मित्र दिसै मन मेरे ते सब अपने स्वाए मिलासा जित दिन उनका स्वाओ होए ना आवे तित दिन नेड़ा को ना टुकासा भी जिदन उन्हों का स्वार्थ पूरा ना होवे उदन वह नेड़े नहीं आता कोई बंदा। इस करके गुरु साहब जी कहते पर रब लई क्योंकि रब साडा सारयां दा पिता है ते बालक वांगी हो सब किछ मंगा उहदे कोलों असीं बालक की तरह सारा कुछ ही मंगना ते इसलिए गुरु साहब जी बाणी के अंदर जिक्र करते ने अज के शब्द के विच खास करके वह मित्र इहो जिहा महान है वह असल दे विच अपना जिहो जिहा मनोरथ करके उहनूं अराध्या जाए अपने लोभ को कीनो मीत सकल मनोरथ मुक्त भगती सारियां साडियां इच्छावां भी पूरियां करता ते मुक्ति मुक्ति का मतलब लिबरेशन सर्वेशन जिहनूं असीं कहिंदे हां वह भी वह अकाल पुरख वाहिगुरु सानूं बख्शिश करन दे समर्थ है। इस करके जदों असीं आने हां गुरु ग्रंथ साहिब जी दे चरणां दे विच मित्र बनाना होवे ते साडे कोल रब दा जिहड़ा कंसैप्ट है ना असल दे विच किवें मुक्ति दे पदार्थ ते सारियां इच्छावां पूरियां करदा है वह है मूल मंत्र दे रूप दे विच अकाल पुरख वाहिगुरु दा स्वरूप गुरु साहिब ने सानूं बयान कीता है। ते अज इस मौके ते जे असीं रब नूं मित्र बनाना होवे ते एक ओंकार तों सानूं गल शुरू करनी पएगी। मैं अर्ज करदा हुंना तुसीं वेखो असी कई बारी धर्म की दुनिया च खास करके आहर सब करता फिरे आहर एक ना हो बंदे को एक भी आहर नहीं होंगा जिहड़ा असली एक आहर है उद्दम जिन्हों कहने एफर्ट नानक जेह आहर जग उधरै विरला बूझै कोई वो आहर है आयो पढ़न सुनन को बाणी भी असी धरती ते आए बाणी सुन दे
ਬਾਣੀ ਅਸਲ ਦੇ ਵਿੱਚ ਨਿਰੰਕਾਰ ਹੈ। ਵਾਹ ਵਾਹ ਬਾਣੀ ਨਿਰੰਕਾਰ ਹੈ ਤਿਸ ਜੇਵਲ ਅਵਰ ਨਾ ਹੋਏ। ਜੇ ਬਾਣੀ ਨਿਰੰਕਾਰ ਹੈ ਜੇ ਰੱਬ ਨੂੰ ਮਿੱਤਰ ਬਣਾਉਣਾ ਹੋਵੇ ਤੇ ਸਭ ਤੋਂ ਪਹਿਲਾਂ ਸਾਨੂੰ ਬਾਣੀ ਸਮਝਣੀ ਪਏਗੀ। ਅੱਜ ਤੁਸੀਂ ਵੇਖੋ ਸਾਡਾ ਜਿਹੜਾ ਸਮਾਜ ਹੈ ਨਾ ਖਾਸ ਕਰਕੇ ਬਾਣੀ ਤੋਂ ਦੂਰ ਜਾਂਦਾ ਜਾ ਰਿਹਾ, ਉਹਦੀ ਇੰਪੋਰਟੈਂਸ ਨਹੀਂ ਸਮਝਦੇ ਆਪਾਂ। ਤੁਸੀਂ ਵੇਖੋ ਜਦੋਂ ਗੁਰੂ ਨਾਨਕ ਸਾਹਿਬ ਨੇ ਬਾਣੀ ਉਚਾਰਨ ਕੀਤੀ ਨਾ ਤੇ ਇੰਨਾ ਜ਼ਾਹੋ ਜ਼ਲਾਲ ਸਿੱਖ ਸਮਾਜ ਦੇ ਵਿੱਚ ਆਇਆ। ਗੁਰੂ ਸਾਹਿਬ ਜੀ ਨੇ ਜਿਹੜਾ ਸਮਾਜ ਸਿਰਜਿਆ ਸੀ ਨਾ ਗੁਰੂ ਨਾਨਕ ਸਾਹਿਬ ਨੇ, ਅੱਜ ਅਸੀਂ ਤੁਸੀਂ ਵੇਖੋ ਇਸ ਵੈਸਟਰਨ ਵਰਲਡ ਦੇ ਵਿੱਚ ਨਾ ਇੱਥੇ ਅਸੀਂ ਨਵਾਂ ਸਾਲ ਉਹਨਾਂ ਦਾ ਮਨਾ ਰਹੇ ਹਾਂ ਜਿਸ ਸਿੱਧੀ ਲੈਂਗੁਏਜ ਦੇ ਵਿੱਚ, ਅਤੇ ਇਹਦੇ 'ਚ ਕੋਈ ਮਾੜੀ ਗੱਲ ਨਹੀਂ ਕਿਉਂਕਿ ਜਿਸ ਸਮਾਜ ਦੇ ਵਿੱਚ ਅਸੀਂ ਰਹਿੰਦੇ ਹਾਂ ਅਤੇ ਜੇ ਅਸੀਂ ਅਸਲ ਦੇ ਵਿੱਚ ਇੱਕ ਦਿਨ ਬਹਾਨੇ ਨਾਲ ਗੁਰੂ ਸਾਹਿਬ ਜੀ ਦੇ ਦਰ 'ਤੇ ਆਏ ਤਾਂ ਚੰਗੀ ਗੱਲ ਹੈ। ਪਰ ਇੱਕ ਵਿਦਵਾਨ ਡਾਕਟਰ ਨਰਿੰਦਰ ਸਿੰਘ ਕਪੂਰ ਨੇ ਇੱਕ ਗੱਲ ਕਹੀ ਹੈ ਕਿ ਚੰਗਾ ਸਮਾਜ ਉਹੀ ਹੁੰਦਾ ਜਿਹੜਾ ਜੀਵਨ ਜਿਉਣ ਦਾ ਸਟੈਂਡਰਡ ਇਹੋ ਜਿਹਾ ਬਣਾ ਦੇ ਕਿ ਦੂਸਰੇ ਲੋਕ ਉਹਨੂੰ ਫੋਲੋ ਕਰਨ ਦੇ ਲਈ ਮਜਬੂਰ ਹੋਣ ਅਤੇ ਜਾਂ ਉਹਨੂੰ ਚੰਗੇ ਉਹਦੀ ਸੋਫਟ ਪਾਵਰ ਇੰਨੀ ਵੱਧੇ ਕਿ ਲੋਕ ਉਸ ਕਲਚਰ ਨੂੰ ਆਪ ਅਡਾਪਟ ਕਰਨ। ਤੁਸੀਂ ਵੇਖੋ ਅੱਜ ਇੱਥੇ ਅਸੀਂ ਜਿਹੜਾ ਸਾਡਾ ਸਾਰਾ ਜਿਹੜਾ ਸਿਸਟਮ ਹੈ ਨਾ ਅੱਜ ਸਾਡਾ, ਅਸੀਂ ਲਗਾਤਾਰ ਵੈਸਟਰਨਾਈਜੇਸ਼ਨ ਹੋ ਰਿਹਾ ਸਾਡੇ ਕਲਚਰ ਦਾ ਜਿਹਦੇ 'ਚ ਸਾਡੀ ਲੈਂਗੁਏਜ ਹੈ, ਅਤੇ ਉਹਦੇ ਲਈ ਖਤਰਾ ਪੈਦਾ ਹੋਇਆ ਖਾਸ ਕਰਕੇ ਜਿਹੜੇ ਇੱਥੇ ਰਹਿੰਦੇ ਨੇ, ਕਿਉਂਕਿ ਇਸ ਸਮਾਜ ਨੇ ਜਾਂ ਇਸ ਤਰ੍ਹਾਂ ਕਹਿ ਲਈਏ ਸਾਇੰਸ ਐਂਡ ਟੈਕਨੋਲੋਜੀ ਦੇ ਵਿੱਚ ਹੋਰ ਸਿਸਟਮ ਵਧੀਆ ਦਿੱਤਾ ਅਤੇ ਅਸੀਂ ਉੱਥੋਂ ਵਿਦੇਸ਼ਾਂ ਤੋਂ ਆ ਕੇ ਇਹਨਾਂ ਦੀ ਬੋਲੀ ਨੂੰ ਲੈਂਗੁਏਜ ਨੂੰ ਅਸੀਂ ਅਪਣਾ ਲਿਆ। ਇੱਥੇ ਸਾਡੇ ਕੋਲ ਅੱਜ ਵਿਦਵਾਨ ਇਹ ਵੀ ਕਈ ਵਾਰੀ ਚਰਚਾ ਕਰਦੇ ਨੇ ਵੀ ਸਾਡੀ ਬੋਲੀ ਦੀ ਜਿਹੜੀ ਖਾਸ ਕਰਕੇ ਵਕੈਬ ਹੈ ਉਹ ਘੱਟ ਹੁੰਦੀ ਜਾ ਰਹੀ ਨਵੀਂ ਪੀੜ੍ਹੀ ਦੀ, ਅਤੇ ਜਿਹੜੀ ਬੋਲੀ ਅਤੇ ਲੈਂਗੁਏਜ ਦੇ ਵਿੱਚ ਕਿਸੇ ਕੋਲ ਰੋਜ਼ਗਾਰ ਨਾ ਹੋਵੇ ਖਾਸ ਕਰਕੇ ਉਹ ਲੈਂਗੁਏਜ ਜ਼ਿਆਦਾ ਦੇਰ ਤੱਕ ਨਹੀਂ ਚੱਲ ਸਕਦੀ ਹੁੰਦੀ, ਉਹ ਲੋਕ ਛੱਡਣਾ ਸ਼ੁਰੂ ਕਰ ਦਿੰਦੇ ਨੇ ਜਾਂ ਸਪਿਰਿਚੁਅਲ ਪਰਪਸ ਦੇ ਲਈ ਤਾਂ ਵਿਰਲੇ ਲੋਕ ਐਫਰਟ ਕਰਦੇ ਨੇ। ਪਰ ਸਾਡੇ ਲਈ ਗੁੱਡ ਗੱਲ ਇਹ ਖਬਰ ਇਹ ਕੁਝ ਸਾਲਾਂ ਤੋਂ ਵਿਦਵਾਨਾਂ ਨੇ ਰੌਲਾ ਪਾਉਣਾ ਸ਼ੁਰੂ ਕੀਤਾ ਅਤੇ ਪੰਜਾਬ ਦੀ ਧਰਤੀ 'ਤੇ ਹੁਣ ਪੰਜਾਬੀ ਬੋਲਣ ਵਾਲੇ ਸਾਰੇ ਆਲ ਓਵਰ ਦਾ ਵਰਲਡ, ਭਾਵੇਂ ਚੜ੍ਹਦਾ ਪੰਜਾਬ ਹੋਵੇ ਲਹਿੰਦਾ ਹੋਵੇ, ਉਹਦੀ ਥੋੜ੍ਹੀ ਜਿਹੀ ਪਰਸੈਂਟੇਜ ਦੇ ਨਾਲ ਗਰੋਥ ਹੋ ਰਹੀ ਹੈ, ਬੋਲਣ ਵਾਲੇ ਸਿੱਖਣ ਵਾਲੇ ਵੱਧ ਰਹੇ ਨੇ। ਪਰ ਅਸੀਂ ਇੱਥੇ ਆ ਕੇ ਲੈਂਗੁਏਜ ਜਿਹੜੀ ਇੱਥੋਂ ਦੀ ਅਪਣਾ ਲਈ ਹੋਈ ਹੈ, ਫਿਰ ਜੇ ਜਿਹੜੀ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਕੁਝ ਪਰਿਵਾਰਾਂ ਵਾਸਤੇ ਜਿਹੜੇ ਤਾਂ ਗੁਰਦੁਆਰੇ ਨਾਲ ਜੁੜੇ ਨੇ ਬੱਚੇ ਸਕੂਲ ਭੇਜਦੇ ਨੇ ਉਹਨਾਂ ਲਈ ਤਾਂ ਇਹ ਜਿਹੜੀ ਅਗਲੀ ਪੀੜ੍ਹੀ ਤੱਕ ਬੋਲੀ ਲੈਂਗੁਏਜ ਰਹਿ ਜਾਏਗੀ ਦੋ ਤਿੰਨ ਪੀੜ੍ਹੀਆਂ ਤੱਕ। ਪਰ ਆਮ ਕਰਕੇ ਇਹਦੇ 'ਤੇ ਵੀ ਖਤਰਾ ਜਿਹੜਾ ਮੰਡਰਾ ਰਿਹਾ ਜਿਹੜੇ ਇੱਥੇ ਮਰਜ਼ ਹੋ ਰਿਹਾ ਸੀ ਕਲਚਰ ਦੇ ਵਿੱਚ। ਫਿਰ ਤੁਸੀਂ ਵੇਖੋ ਸਾਡਾ ਜਿਹੜਾ ਲਿਬਾਸ ਹੈ, ਲਿਬਾਸ ਵੀ ਅਸੀਂ ਦੂਸਰਿਆਂ ਦਾ ਅਡੋਪਟ ਕਰ ਲਿਆ ਹੋਇਆ ਤਕਰੀਬਨ, ਜਿਹੜਾ ਆਪਣੇ ਲਿਬਾਸ ਦੇ ਪ੍ਰਤੀ ਵੀ ਕਈ ਵਾਰੀ ਇਨਫੀਰੀਟੀ ਕੰਪਲੈਕਸ ਪੈਦਾ ਹੁੰਦਾ। ਅਤੇ ਇੱਥੇ ਕੁਝ ਨੌਜਵਾਨ ਨੇ ਜਿਨ੍ਹਾਂ ਨੇ ਬਿਲਕੁਲ ਪੰਜਾਬ ਸਾਡਾ ਟ੍ਰੈਡੀਸ਼ਨਲੀ ਜਿਹਦੇ ਨਾਲ ਜਿਹਦੇ 'ਚ ਵੈਸੇ ਲਿਆਕਤ ਦੇ ਉੱਤੇ ਜਿਹੜਾ ਡਿਪੈਂਡ ਕਰਦਾ, ਜਦੋਂ ਬੰਦਾ ਅੰਦਰੋਂ ਵਿੱਦਿਆ ਦੇ ਨਾਲ ਜਾਂ ਗਿਆਨ ਦੇ ਨਾਲ ਭਰਿਆ ਹੋਵੇ, ਸੈਲਫ ਕੌਨਫੀਡੈਂਸ ਦੇ ਵਿੱਚ ਵਿਚਰੇ, ਉਹ ਅਸਲ ਦੇ ਵਿੱਚ ਆਪਣੇ ਲਿਬਾਸ 'ਤੇ ਆਪਣੇ ਕਲਚਰ 'ਤੇ ਫਖਰ ਕਰਦਾ। ਪਰ ਜਿਹੜਾ ਨਾ ਹੋਵੇ ਉਹ ਫਖਰ ਨਹੀਂ ਕਰਦਾ। ਕਿ ਤੁਹਾਡੇ ਨਾਲ ਐਗਜ਼ਾਮਪਲ ਦੇਣੀ, ਬੰਗਾਲ ਦੇ ਵਿੱਚ ਨਾ ਬੈਂਕ ਦੇ ਵਿੱਚ ਇੱਕ ਬੱਚੀ ਨੌਕਰੀ ਕਰ ਰਹੀ ਸੀ, ਸਿੱਖ ਬੱਚੀ, ਅਤੇ ਸਰਦਾਰ ਜੀ ਕੋਈ ਗਏ ਅਤੇ ਉਹਨਾਂ ਨੇ ਆਪਣੇ ਜੀਵਨ ਦੀ ਧਕਾਂ ਲਿਖੀ ਸੀ। ਕਹਿਣ ਲੱਗੇ ਵੀ ਬਾਕੀ ਸਾਰੇ ਲੋਕ ਨਾ ਉੱਥੇ ਹਿੰਦੀ ਦੇ ਵਿੱਚ ਜਾਂ ਹੋਰ ਲੈਂਗੁਏਜ ਦੇ ਵਿੱਚ ਇੰਗਲਿਸ਼ ਦੇ ਵਿੱਚ ਗੱਲ ਕਰ ਰਹੇ ਸਨ, ਅਤੇ ਉਸ ਬੱਚੀ ਨੇ ਸਾਰੇ ਕਸਟਮਰਾਂ ਨਾਲ ਪਹਿਲਾਂ ਪੰਜਾਬੀ ਦੇ ਵਿੱਚ ਗੱਲ ਕਰਦੀ ਸੀ। ਅਤੇ ਕਹਿੰਦੇ ਮੈਂ ਪੁੱਛ ਲਿਆ ਬੇਟਾ ਕਈ ਵਾਰੀ ਇਹਨਾਂ ਨੂੰ ਨਹੀਂ ਪੰਜਾਬੀ ਆਉਂਦੀ ਅਤੇ ਤੁਸੀਂ ਇਹ ਗੱਲ ਕਿਉਂ ਕਰਦੇ ਹੋ? ਕਹਿਣ ਲੱਗੀ ਮੇਰੇ ਨਾਲ ਦੀ ਕੁਲੀਗ ਇੱਕ ਬੰਗਾਲੀ ਲੜਕੀ ਸੀ ਅਤੇ ਉਹ ਸਾਰਿਆਂ ਨਾਲ ਬੰਗਾਲੀ ਬੋਲਦੀ ਸੀ, ਅਤੇ ਮੈਂ ਉਹਨੂੰ ਕਿਹਾ ਕਿ ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਇੰਗਲਿਸ਼ ਦੇ ਵਿੱਚ ਕਿਉਂ ਨਹੀਂ ਗੱਲ ਕਰਦੇ ਜਦੋਂ ਆਮ ਵੀ ਗੱਲ ਕਰਨੀ ਹੋ? ਅਤੇ ਉਹ ਕਹਿਣ ਲੱਗੀ ਵੀ ਇਹ ਤੂੰ ਸਹੀ ਗੱਲ ਕਹਿੰਦੀ, ਹੋ ਸਕਦਾ ਤੇਰੇ ਕੋਲ ਨਾ ਤੇਰੇ ਕਲਚਰ ਦੇ ਵਿੱਚ ਫਖਰ ਕਰਨ ਵਾਲਾ ਕੋਈ ਹਿਸਟਰੀ ਨਾ ਹੋਵੇ, ਅਤੇ ਸਾਡੇ ਕੋਲ ਤਾਂ ਬੜੇ ਚੰਗੇ ਚੰਗੇ ਵਿਦਵਾਨ ਪੈਦਾ ਹੋਏ ਨੇ। ਇਸ ਕਰਕੇ ਮੈਂ ਨਾ ਜਿਹੜਾ ਮੈਨੂੰ ਕੌਨਫੀਡੈਂਸ ਹੈ ਆਪਣੀ ਲੈਂਗੁਏਜ ਦੇ ਉੱਤੇ ਆਪਣੇ ਪਹਿਰਾਵੇ 'ਤੇ, ਅਤੇ ਕਹਿਣ ਲੱਗੀ ਉਸ ਦਿਨ ਤੋਂ ਬਾਅਦ ਮੈਂ ਵੀ ਸੋਚਿਆ ਵੀ ਸਾਡਾ ਤਾਂ ਇਤਿਹਾਸ ਹੀ ਖੂਨ ਦੇ ਨਾਲ ਲਿਬੜਿਆ ਹੋਇਆ, ਕੁਰਬਾਨੀਆਂ ਦੇ ਨਾਲ ਭਰਿਆ ਪਿਆ, ਅਤੇ ਜਿਹੜੀ ਹਿਊਮੈਨਿਟੀ ਦੀ ਗੱਲ ਕਰਦੇ ਹਾਂ ਉਹ ਵੀ ਜਿਹੜੀ ਕਮਾਲ ਦਾ ਸਮਾਜ ਗੁਰੂ ਸਾਹਿਬ ਜੀ ਨੇ ਸਾਡਾ ਸਿਰਜਿਆ ਹੈ। ਅੱਜ ਇੱਥੋਂ ਲੈ ਕੇ
ਤੁਸੀਂ ਵੇਖੋ ਮਦਰ ਡੇ ਫਾਦਰ ਡੇ ਸਿਸਟਰ ਡੇ ਇਹ ਕਲਚਰ ਅਸੀਂ ਸੈਲੀਬ੍ਰੇਟ ਕਰਦੇ ਹਾਂ ਉਹਦੇ 'ਚ ਅਸੀਂ ਨਵਾਂ ਸਾਲ ਵੀ ਮਨਾ ਰਹੇ ਹਾਂ ਜਦੋਂ ਅਸੀਂ ਆਪਣਾ ਨਵਾਂ ਸਾਲ ਮਨਾਉਣਾ ਚੇਤਕ 'ਚ ਉਦੋਂ ਇੰਨੀ ਗੈਦਰਿੰਗ ਨਹੀਂ ਹੋਣੀ ਤੁਸੀਂ ਵੇਖੋ ਇੰਨਾ ਉਤਸ਼ਾਹ ਵੀ ਨਹੀਂ ਹੋਣਾ ਕਿਉਂਕਿ ਅਸੀਂ ਬਹੁਤ ਕੁਝ ਆਪਣਾ ਭੁੱਲਦੇ ਜਾ ਰਹੇ ਹਾਂ ਫਿਰ ਤੁਸੀਂ ਇਸ ਤੋਂ ਬਾਅਦ ਅੱਗੇ ਚੱਲ ਕੇ ਵੇਖੋ ਐਜੂਕੇਸ਼ਨ ਸਿਸਟਮ ਨੇ ਜਿਹੜਾ ਉਹ ਵੀ ਸਾਡੀ ਕੌਮ ਨੂੰ ਆਪਣਾ ਉਸਾਰਨਾ ਚਾਹੀਦਾ ਸੀ ਪਰ ਸਾਡੇ ਕੋਲ ਰਾਜ ਨਾ ਹੋਣ ਕਰਕੇ ਹੋਰ ਪ੍ਰੋਬਲਮਸ ਹੋਣ ਕਰਕੇ ਜਿਹੜਾ ਅਸੀਂ ਐਜੂਕੇਸ਼ਨ ਸਿਸਟਮ ਵੀ ਇੱਥੋਂ ਦਾ ਜਿਹੜਾ ਬਣਾਇਆ ਹੋਇਆ ਮਤਲਬ ਸਾਰਾ ਟੋਟਲੀ ਫਿਰ ਜੇ ਕਿਧਰੇ ਤੁਸੀਂ ਇਕਨੋਮਿਕ ਸਿਸਟਮ ਦੀ ਗੱਲ ਕਰੀਏ ਤੇ ਇਕਨੋਮਿਕ ਸਿਸਟਮ ਵੀ ਇੱਥੋਂ ਦਾ ਜਿਹੜਾ ਸਾਰੇ ਵਰਲਡ ਦੇ ਵਿੱਚ ਡੋਮੀਨੈਂਸ ਹੈ ਹਾਲਾਂਕਿ ਹਿੰਦੁਸਤਾਨ ਦੇ ਵਿੱਚ ਵੀ ਜਿਹੜਾ ਇੱਥੇ ਉਹ ਇੱਕ ਦਿਨ ਜਿਹੜਾ ਆਰਟੀਕਲ ਨੂੰ ਪੜ੍ਹ ਰਿਹਾ ਸੀ ਉਹਦੇ ਵਿੱਚ ਉਹ ਕਹਿੰਦੇ ਵੀ ਸਾਡੇ ਇੰਡੀਅਨ ਬੰਦਿਆਂ ਨੇ ਕੁਝ ਲੋਕਾਂ ਨੇ ਨੋਬਲ ਪ੍ਰਾਈਜ਼ ਜਿੱਤੇ ਨੇ ਜਾਂ ਬਾਹਰ ਜਾ ਕੇ ਗੂਗਲ ਦੇ ਵਿੱਚ ਨੌਕਰੀ ਕੋਈ ਕਰ ਰਿਹਾ ਸੁੰਦਰ ਪਿਚਾਈ ਵਰਗੇ ਸੀਓ ਨੇ ਜਾਂ ਪਰਾਗ ਅਗਰਵਾਲ ਵਰਗੇ ਹੋਰ ਮਾਈਕਰੋਸੋਫਟ ਦੇ ਵਿੱਚ ਵੱਖ ਵੱਖ ਮਲਟੀਨੈਸ਼ਨਲ ਕੰਪਨੀਆਂ ਦੇ ਵਿੱਚ ਉਹ ਕੰਮ ਕਰਦੇ ਨੇ ਕਈ ਥਾਵਾਂ 'ਤੇ ਪੋਲੀਟਿਕਸ ਦੇ ਵਿੱਚ ਵੀ ਉਹ ਚੰਗੀਆਂ ਮੱਲਾਂ ਮਾਰ ਰਹੇ ਨੇ ਅਤੇ ਉਹਨੇ ਆਰਟੀਕਲ ਲਿਖਦਿਆਂ ਕਹਿਣ ਲੱਗੇ ਅਸੀਂ ਕਈ ਵਾਰੀ ਫਕਰ ਤਾਂ ਕਰ ਲੈਂਦੇ ਹਾਂ ਵੀ ਸਾਡੇ ਇੰਡੀਅਨ ਬੰਦੇ ਅੱਗੇ ਵਧੇ ਨੇ ਪਰ ਇਹ ਭੁੱਲ ਜਾਂਦੇ ਹਾਂ ਵੀ ਉਹ ਵਧੇ ਕਿਵੇਂ ਨੇ ਉਹਨਾਂ ਨੂੰ ਜਿਹੜਾ ਵਾਤਾਵਰਨ ਪ੍ਰੋਵਾਈਡ ਕਰਵਾ ਦਿੱਤਾ ਗਿਆ ਨਾ ਉਹ ਤਾਂ ਇੱਥੋਂ ਦਾ ਵੈਸਟਰਨ ਦਾ ਵਰਤ ਐਜੂਕੇਸ਼ਨ ਸਿਸਟਮ ਵੀ ਇੱਥੋਂ ਦਾ ਹੀ ਹੈ ਅਤੇ ਉਹਦੇ 'ਚ ਪੜ੍ਹ ਕੇ ਹੁਣ ਇਨੋਵੇਟਿਵ ਹੋਏ ਨੇ ਅਤੇ ਤਾਂ ਉਹ ਕੰਮ ਕਰ ਸਕੇ ਵੀ ਅਸੀਂ ਆਪਣਾ ਜਿਹੜਾ ਸਿਸਟਮ ਨਹੀਂ ਉਸਾਰ ਸਕੇ ਉਸ ਕਿਸਮ ਦਾ ਅਤੇ ਇਸ ਕਰਕੇ ਮੈਂ ਇਹਨਾਂ ਗੱਲਾਂ ਵੱਲ ਤਾਂ ਧਿਆਨ ਦਿਵਾ ਰਿਹਾ ਇੱਥੇ ਤੁਸੀਂ ਨੌਜਵਾਨ ਬੈਠੇ ਹੋ ਅਤੇ ਅੱਜ ਅਸੀਂ ਦਿਨ ਮਨਾ ਰਹੇ ਹਾਂ ਅਸੀਂ ਇਨ ਫਿਊਚਰ ਇਸ ਤਰ੍ਹਾਂ ਦੁਨੀਆ ਦੇ ਲਈ ਵੀ ਕੰਟਰੀਬਿਊਟ ਕਰਨਾ ਅਤੇ ਗੁਰੂ ਨਾਨਕ ਸਾਹਿਬ ਨੇ ਜਿਹੜਾ ਸਮਾਜ ਪੈਦਾ ਕੀਤਾ ਸੀ ਨਾ ਏਸ਼ੀਆ ਦੇ ਖਿੱਤੇ ਦੇ ਵਿੱਚ ਸਭ ਤੋਂ ਵਧੀਆ ਉਸ ਸਮਾਜ ਦੇ ਵਿੱਚ ਪਹਿਲੀ ਵਾਰੀ ਔਰਤ ਬਰਾਬਰ ਸੀ ਤੁਸੀਂ ਵੇਖੋ ਵੈਸਟਰਨ ਦੇ ਵਿੱਚ ਕਿਧਰੇ ਵੀ ਬਰਾਬਰ ਨਹੀਂ ਸੀ ਨਾ ਕਿਸੇ ਧਰਮ ਦੇ ਵਿੱਚ ਔਰਤ ਨੂੰ ਇੰਨਾ ਬਰਾਬਰ ਦਾ ਦਰਜਾ ਦਿੱਤਾ ਸੀ ਗੁਰੂ ਸਾਹਿਬ ਜੀ ਨੇ ਪਹਿਲੀ ਆਪਣੀ ਸਿੱਖ ਬੇਬੇ ਨਾਨਕੀ ਨੂੰ ਬਣਾਇਆ ਸੀ ਇਹਦਾ ਮਤਲਬ ਸਮਾਜ ਅਤੇ ਫਿਰ ਇਕੁਐਲਿਟੀ ਦੀ ਗੱਲ ਇੱਥੇ ਵੀ ਗੋਰਿਆਂ ਕਾਲਿਆਂ ਦੇ ਲੜਾਈ ਕਿੰਨੇ ਸਾਲ ਚੱਲਦੀ ਰਹੀ ਅਤੇ ਇਹਨਾਂ ਨੇ ਲੜ ਲੜ ਕੇ ਉਹ ਅਧਿਕਾਰ ਇਕੁਐਲਿਟੀ ਦੇ ਲਏ ਨੇ ਗੁਰੂ ਸਾਹਿਬ ਜੀ ਨੇ ਪਹਿਲੇ ਜਾਮੇ ਦੇ ਵਿੱਚ ਹੀ ਜਿੱਥੇ ਬਿਲਕੁਲ ਨਵੇਂ ਸਿਟੀ ਵਸਾਏ ਸਨ ਕਰਤਾਰਪੁਰ ਤੋਂ ਲੈ ਕੇ ਖਡੂਰ ਸਾਹਿਬ ਗੋਇੰਦਵਾਲ ਇਹਦਾ ਮਤਲਬ ਉਹ ਸਮਾਜ ਇਹੋ ਜਿਹਾ ਪੈਦਾ ਕੀਤਾ ਸੀ ਜਿਵੇਂ ਗੁਰੂ ਸਾਹਿਬ ਜੀ ਦੀ ਬਾਣੀ ਕੋਮਟਾਰ ਇਹਦਾ ਜਿਹੜਾ ਡੀਪ ਮੀਨਿੰਗ ਨਾ ਇਹਨੂੰ ਜੇ ਮਿੱਤਰ ਬਣਾਉਣਾ ਹੋਵੇ ਇਹਦਾ ਮਤਲਬ ਇਹ ਕਲਰ ਦੇ ਬੇਸ 'ਤੇ ਜਾਤ ਜਿਹੜਾ ਕਾਸਟ ਦੇ ਬੇਸ 'ਤੇ ਰੇਸ ਦੇ ਬੇਸ 'ਤੇ ਜੈਂਡਰ ਦੇ ਜਾਂ ਕਿਸੇ ਦੀ ਓਰੀਐਂਟੇਸ਼ਨ ਵੇਖ ਕੇ ਅਸੀਂ ਕਿਸੇ ਨੂੰ ਛੋਟਾ ਵੱਡਾ ਨਹੀਂ ਸਮਝਣਾ ਅਸੀਂ ਸਾਰਿਆਂ ਨੂੰ ਇੱਕ ਬਰਾਬਰ ਸਮਝਣਾ ਇਹ ਜਿਹੜਾ ਕਲਚਰ ਸੀ ਨਾ ਇਹ ਸਮਾਜ ਇਹ ਗੁਰੂ ਨਾਨਕ ਸਾਹਿਬ ਜੀ ਨੇ ਸਿਰਜਿਆ ਸੀ ਜਿਹਦੀ ਰੀਸ ਸਾਰੀ ਦੁਨੀਆ ਦੇ ਲੋਕ ਕਰਦੇ ਸਨ ਇਸ ਕਰਕੇ ਧੜਾ ਧੜ ਲੋਕ ਸਿੱਖੀ ਦੇ ਵਿੱਚ ਸ਼ਾਮਿਲ ਹੋਣੇ ਸ਼ੁਰੂ ਹੋਏ ਸੀ ਜਿਹਨਾਂ ਦੀ ਰਿਸਪੈਕਟ ਨਹੀਂ ਸੀ ਹੁੰਦੀ ਗੁਰੂ ਸਾਹਿਬ ਜੀ ਨੇ ਸਰੋਵਰ ਬਣਾਏ ਅਤੇ ਲੰਗਰ ਬਣਾਏ ਅਤੇ ਤਾਂ ਕਿ ਲੋਕਾਂ ਨੂੰ ਪੈਸੇ ਦੇ ਕੇ ਮੋਹਰਾਂ ਦੇ ਕੇ ਉਹਨਾਂ ਨੂੰ ਕਿਹਾ ਤੁਸੀਂ ਇਕੁਐਲਿਟੀ ਦੀ ਪ੍ਰੈਕਟਿਸ ਕਰੋ ਇੱਥੇ ਬਹਿ ਕੇ ਭਾਵੇਂ ਤੁਸੀਂ ਉੱਚੇ ਹੋ ਅਤੇ ਭਾਵੇਂ ਤੁਸੀਂ ਇਨਫਿਨਿਟੀ ਕੰਪਲੈਕਸ ਦਾ ਸ਼ਿਕਾਰ ਇੱਥੇ ਆ ਕੇ ਲੰਗਰ ਛਕਿਆ ਕਰੋ ਸੰਗਤ ਦੇ ਵਿੱਚ ਬਰਾਬਰ ਬੈਠਿਆ ਕਰੋ ਇਹੋ ਜਿਹੇ ਇੰਸਟੀਟਿਊਸ਼ਨ ਬਣਾਏ ਜਿਹਦੇ 'ਚ ਇਹੋ ਜਿਹਾ ਸਮਾਜ ਜਿਹੜਾ ਸਾਰਿਆਂ ਨਾਲ ਜਸਟਿਸ ਇਕੁਐਲਿਟੀ ਫਰੀਡਮ ਦੀ ਗੱਲ ਕਰਦਾ ਸੀ ਜਿਹਦੀ ਰੀਸ ਕਰਨ ਦੇ ਲਈ ਜਿਹੜੇ ਲੋਕ ਆਉਂਦੇ ਸਨ ਬਾਦਸ਼ਾਹ ਅਕਬਰ ਵੀ ਬੜਾ ਪ੍ਰਭਾਵਿਤ ਹੋਇਆ ਸੀ ਗੁਰੂ ਸਾਹਿਬ ਜੀ ਨੂੰ ਕਹਿੰਦਾ ਸੀ ਵੀ ਉਹਨੇ ਇੱਕ ਦੀਨੇ ਇਲਾਹੀ ਚਲਾਇਆ ਸੀ ਤੁਹਾਨੂੰ ਪਤਾ ਹੋਏਗਾ ਉਹ ਵੀ ਇਕੁਐਲਿਟੀ ਦੇ ਬੇਸ 'ਤੇ ਸੀ ਅਤੇ ਆਪ ਉਹ ਗੁਰੂ ਸਾਹਿਬ ਤੋਂ ਇੰਨਾ ਪ੍ਰਭਾਵਿਤ ਹੋਇਆ ਕਹਿਣ ਲੱਗਾ ਵੀ ਮੈਨੂੰ ਦੱਸੋ ਮੈਂ ਜਿਹੜੀ ਜਗੀਰ ਦੇ ਨਾਲ ਤੁਹਾਡੀ ਸੇਵਾ ਕਰ ਸਕਦਾ ਜਿੰਨੀ ਲੈਂਡ ਤੁਹਾਨੂੰ ਚਾਹੀਦੀ ਹੈ ਕਿਉਂਕਿ ਤੁਸੀਂ ਰੱਬ ਨੂੰ ਮਿੱਤਰ ਕਹਿੰਦੇ ਹੋ ਵੇਖੋ ਜਿਹੜਾ ਬੰਦਾ ਰੱਬ ਨੂੰ ਮਿੱਤਰ ਕਹਿੰਦਾ ਨਾ ਗੁਰੂ ਸਾਹਿਬ ਜੀ ਨੇ ਬਾਣੀ 'ਚ ਜ਼ਿਕਰ ਕੀਤਾ ਹੈ ਇੱਕ ਸੱਜਣ ਸਭ ਸੱਜਣਾ ਇਹਦੇ ਇਸ ਤਰ੍ਹਾਂ ਵੀ ਅਰਥ ਹੁੰਦੇ ਨੇ ਵੀ ਜਿਹਨੇ ਰੱਬ ਨੂੰ ਮਿੱਤਰ ਬਣਾ ਲਿਆ ਨਾ ਉਹ ਸਾਰੀ ਦੁਨੀਆ ਨੂੰ ਆਪਣਾ ਮਿੱਤਰ ਸਮਝੇਗਾ ਸਭ ਤੋਂ ਉਮੀਦ ਹਮ ਆਪਣ ਕੀਨਾ ਹਮ ਸਭਨਾ ਕੇ ਸਾਜਨ ਜਾਂ ਸਭੇ ਸਾਂਝੀ ਵਾਲ ਸਦਾਇਨ ਤੂੰ ਕਿਸੇ ਨਾ ਦਿਸੇ ਬਾਹਰਾ ਜੀ ਫਿਰ ਇਕਨੋਮਿਕ ਸਿਸਟਮ ਇਹੋ ਜਿਹਾ ਸੀ ਗੁਰੂ ਸਾਹਿਬ ਨੇ ਸ਼ਹਿਰ ਵਸਾਉਣ ਦਾ ਮਤਲਬ ਸੀ ਰੀਅਲ ਅਸਟੇਟ ਦੇ ਵਿੱਚ ਕੰਮ ਕਰਨਾ ਅਤੇ ਫਿਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਜਦੋਂ ਅੰਮ੍ਰਿਤਸਰ ਸ਼ਹਿਰ ਵਸਾਇਆ ਚੱਕ ਰਾਮਦਾਸ ਉਹਦੇ ਵਿੱਚ ਹਰ ਕਿਸਮ ਦੇ ਕਿੱਤੇ ਦੇ ਲੋਕਾਂ ਨੂੰ ਗੁਰੂ ਸਾਹਿਬ ਜੀ ਨੇ ਵਸਾਇਆ
किसी का कोई भी बिजनेस है ना उत्थे आके बिजनेस करो ते उत्थे मैन्युफैक्चरिंग अज असी कहने ना चाइना डोमिनेंस भी सारे डोमिनेट करता भी सारे वर्ल्ड दे विच एक अलार्म तो लैके मैं पिछले दिन भी अर्ज कीती सी भी साडे रुमाले बनते ने गुरुद्वारे दे ते ए भी चाइना तो कृपाना बन के चाइना तो आंदी है हर चीज जिहड़ी असल दे विच ट्रेड दे विच ओ मैन्युफैक्चरिंग उत्थों हुंदी है। इस तरह अमृतसर एडा वड्डा उस इलाके दे विच मैन्युफैक्चरिंग का हब सी कि हर वरतों वाली घर तो चीज जिहड़ी उत्थों जिहड़ी एक्सपोर्ट हुंदी सी कहण दा मतलब इस करके मैकालेफ वर्गिआं ने लिखिआ सी कि गुरुआं ने जिहड़ा इकनोमिकल सिस्टम पंजाब दे विच इंट्रोड्यूस कीता है ना सब तो ज़्यादा प्रॉस्पैरिटी जे किधरे है वह पंजाबी लोग सिखा लोगों के है तो किरत करन की गल की सी अज भी तुसीं वेखो सिख इत्थे आके भी किधर भी जाके वो किरत दे विच बड़े हार्ड वर्क करके कामयाब हो ही जाते हैं कहने का मतलब ये गुरु साहब ने सानू एक इकनोमिक सिस्टम भी उस उदों अपना दिता सी फिर एजुकेशन सिस्टम गुरु अंगद साहब सच्चे पातशाह ने गुरमुखी उच्चारण की तुहानू पता है लैंग्वेज जिहड़ी उहदे ते काम कीता अपने स्कूल खोले नहीं तो उस तो पहला की हुंदा सी इस्लाम दे मदरसियां चों लोग पढ़ते हुंदे सन ते जां पंडतां कोलों लोग पढ़ लैंदे सन ते जां उतों दी हिंदी संस्कृत लैंग्वेज सी ते गुरु साहब जी ने पंजाबी ते फिर गुरु ग्रंथ साहब जी का पूरा स्वरूप तैयार किया पंज गुरु साहिबान ने ते उस समय नाले एजुकेशन सिस्टम इन्ना वधिया कर दिता पंडित मुला जो लिख दिया छाड़ चले हम कछु न लिया ते असल दे विच गुरु साहब ने वो इंट्रोड्यूस किया। अज तुसी वेखो जिहड़े इकनोमिक सिस्टम दे विच असी रह रहे हैं वो दुनिया नाल किधरे फेर नहीं करता तुसी पढ़े लिखे बच्चे बैठे हो वर्ल्ड बैंक IMF दे एक ना ट्रिकल डाउन जिहड़ी थ्योरी है इकोनॉमी की जिहदे विच कैपिटलिस्ट ढांचा इत्थों दा भी जिहड़ा जिहड़ा सिस्टम है उहदे विच इह गल कही गई सी भी कुछ साल पहला कि असल दे विच कारपोरेशन घरानियां नूं जां जिहड़े लोग बिजनेस करदे ने उहनां नूं वध तों वध इनसेंटिव दित्ते जाण तां कि उह बिजनेस एस्टैबलिश करन ते थल्ले लोकां तक जिहड़ी ग्रोथ पहुंचे इकनोमिक ग्रोथ होवेगी ते अज वर्ल्ड बैंक ते IMF दी रिपोर्ट सी पिछले साल दी भी कुछ साल उस सिस्टम ने चंगा काम किया पर अज जिहड़ा सिस्टम है वह दुनिया नाल इंसाफ नहीं कर रहा क्योंकि अमीर जिहड़े घराने ने वड्डे कारपोरेशन घराने वो होर अमीर होंदे जा रहे हैं तो गरीब होर गरीब होंदे जा रहे हैं। तो तुसीं वेखो गुरु नानक साहब जी का प्रकाश दिहाड़ा सी ते हिंदुस्तान की पार्लियामेंट दे विच एक लीडर ने गल कही सी वह कहन लगे अज जिथे प्रोटेक्शनिज्म है इकोनॉमी की थोड़ी जी गल तुहाडे सामने एक्सप्लेन करनी क्योंकि जदों इंडस्ट्रियल रेवोल्यूशन इधर आया ना वैसट दे विच खास करके इन्होंने कहा गरीब देशों दे विच मंडियां खोल देनी चाहीदियां उत्ते जिहड़ा LPG रिफॉर्मेशन आए भी जिहड़ा मंडी बाजार सारे लिए खुला होना चाहिए वर्ल्ड एक मार्केट है तो हर बंदा उहदे विच कंज्यूमर है। तो असल दे विच उस समय इन्होंने ग्लोबलाइजेशन वल बड़ा ध्यान दिता तो जदों गरीब कंट्रीज दे विच भी ज़्यादातर किधरे उन्होंने फैक्ट्रियां ला लिया इंडस्ट्रियां सस्ता समान हो गया फिर इन्होंने प्रोटेक्शनिज्म दीयां पॉलिसियां जिहड़ियां वरतियां तो उत्थे लीडर ने कहा सी भी अज जे वर्ल्ड नूं कोई सेव कर सकता है ना तो गुरु नानक साहब का वह सिद्धांत किरत करो नाम जपो वंड छको ते गुरु साहब ने सानू देग तेग फतेह भी जिहड़ी देग है ना देग का मतलब सी सारी दुनिया की जिहड़ी धरती है ना यह सारी मनुख जाति की होनी चाहिए ये रिसोर्स जड़े सारे नाले दी इक्वली डिस्ट्रीब्यूशन होनी चाहिए जरा सिख धर्म की फिलोसफी कहती तेग का मतलब है पावर जिमें कुछ सुपर पावर जा आपां आम करके एक कहने यूनिपोलर वर्ल्ड ऑर्डर जरा बनता पाया तो असल दे विच गुरु साहब जी कहते पावर की भी इक्वली डिस्ट्रीब्यूशन होनी चाहिए है कोई बंदा किसी दूसरे का या कोई कंट्री किसी दूसरे का गुलाम नहीं होना चाहिए जिहड़ी साडी कोर आइडियोलॉजी ऑफ सिखिज़म है। इहदा मतलब साडे कोल गुरु ग्रंथ साहब जी की जिहड़ी बाणी है ना वह बैटर उत्कृष्ट समाज की गल करती
चंगा इकोनॉमिक सिस्टम देन दे स्पेन सारिया गल्लां उहदे च है ने, इस तरह चंगा पोलिटिकल सिस्टम देन दी उहदे च समर्था है। अज असीं पंजाब दे विच आ पिछले दिन भी ना वीर जी गुरप्रीत सिंह जी सन शायद तुहानूं इत्थे स्लाइड शो ते उन्होंने दिखाया भी सी वी पंजाब दी किसानां दा खेतीबाड़ी दा मसला है जिहदे विच एग्री फूड सिस्टम है जिहड़ा असीं ਉਹ ਵੀ ਵੈਸੇ ਦਾ ਹੀ ਅਪਣਾ ਲਿਆ ਹੋਇਆ। ਐਗਰੀ ਫੂਡ ਸਿਸਟਮ ਦਾ ਮਤਲਬ ਹੁੰਦਾ ਹੈ ਜਿਹੜਾ ਫਾਰਮ ਟੂ ਫੋਰਕ, ਵੀ ਜਿਹੜਾ ਅਸਲ ਦੇ ਵਿੱਚ ਨਾ ਜਿਹੜੇ ਤੁਸੀਂ ਵੇਖੋ ਕਿਸਾਨ ਬੀਜ ਬੀਜਦੇ ਨੇ ਉਹ ਵੀ ਵੱਡੀਆਂ ਮੋਨਸੈਂਟੋ ਵਰਗੀਆਂ ਕੰਪਨੀਆਂ ਜਿਹੜੀਆਂ ਸੇਲ ਕਰਦੀਆਂ ਨੇ, ਇਹਦਾ ਮਤਲਬ ਉਹਨਾਂ ਦੇ ਗੁਲਾਮ ਬਣ ਗਏ। ਉਸ ਤੋਂ ਬਾਅਦ ਫਰਟੀਲਾਈਜ਼ਰ ਪੈਸਟੀਸਾਈਡ ਜਿੰਨੇ ਯੂਜ ਕੀਤੇ ਜਾਂਦੇ ਨੇ ਜਾਂ ਉੱਤੇ ਵੀਟ ਜਾਂ ਰਾਈਸ ਦੀ ਜਿਹੜੀ ਖੇਤੀ ਹੁੰਦੀ ਹੈ ਇਹਦੇ ਨਾਲ ਉਹ ਸਿਸਟਮ ਐਗਰੀਕਲਚਰ ਰੈਵੋਲਿਊਸ਼ਨ ਤੋਂ ਬਾਅਦ ਪੰਜਾਬ ਨੇ ਕੀ ਸਾਰਿਆਂ ਨੇ ਬਣਾਇਆ ਸੀ ਪਰ ਉਹਨੇ ਦੁਨੀਆ ਦੇ ਨਾਲ ਇਨਸਾਫ ਨਹੀਂ ਕੀਤਾ। ਅੱਜ ਕਿਸਾਨੀ ਬਿਲਕੁਲ ਘਾਟੇ ਵਾਧਾ ਸੌਦਾ ਬਣ ਕੇ ਰਹਿ ਗਈ ਹੈ। ਤਾਂ ਪਿਛਲੇ ਜਿਹੇ ਫਿਗਰ ਸੀ ਦੋ ਤਿੰਨ ਹਫ਼ਤੇ ਪਹਿਲਾਂ ਵੀ ਔਸਤ ਕਿਸਾਨ ਦੀ ਜਿਹੜੀ ਇਨਕਮ ਹੈ ਨਾ 10,816 ਹੈ। ਕਹਿਣ ਦਾ ਮਤਲਬ ਇਹ ਕਿ ਫੂਡ ਦੀ ਪ੍ਰੋਸੈਸਿੰਗ ਤੋਂ ਲੈ ਕੇ ਫਿਰ ਪੀਜ਼ੇ ਬਰਗਰ ਦੇ ਰੂਪ ਦੇ ਵਿੱਚ ਸਾਡੇ ਕੋਲ ਜੋ ਕੁਝ ਸਾਰੇ ਜਿਹੜਾ ਇਹ ਚੇਨ ਹੈ ਉਹ ਸਿਸਟਮ ਵੀ ਅਸੀਂ ਦੂਸਰਿਆਂ ਦਾ ਅਡੋਪਟ ਕੀਤਾ ਹੋਇਆ ਹੈ। ਇਹ ਮੈਂ ਗੱਲਾਂ ਕਿਉਂ ਕਰ ਰਿਹਾ ਤੁਹਾਡੇ ਨਾਲ ਕਿਉਂਕਿ ਤੁਸੀਂ ਨੌਜਵਾਨ ਇੱਥੇ ਬੈਠੇ ਹੋ, ਅਸੀਂ ਐਜੂਕੇਸ਼ਨ ਦਾ ਵੀ ਸਿਸਟਮ ਆਪਣਾ ਉਸਾਰਨਾ, ਇਨ ਫਿਊਚਰ ਜਿਹੜਾ ਪੜ੍ਹਾਈ ਕਰਕੇ ਇਕਨੋਮਿਕ ਸਿਸਟਮ ਵੀ ਆਪਣਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਔਰ ਸੰਭਵ ਇਹ ਤਾਂ ਹੋਏਗਾ ਜੇ ਪਹਿਲਾਂ ਸਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਪਿਆਰ ਹੋਵੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਲਗਾਤਾਰ ਪੜ੍ਹ ਕੇ ਜਦੋਂ ਅਸੀਂ ਕੌਮੀ ਏਕਤਾ ਦੀ ਗੱਲ ਦੇ ਵਿੱਚ ਤੁਰਾਂਗੇ ਨਾ ਤੇ ਸਾਡੇ ਬਹੁਤ ਸਾਰੇ ਟ੍ਰੇਲ ਨੇ ਜਿਨ੍ਹਾਂ ਦੇ ਵਿੱਚ ਨੌਜਵਾਨਾਂ ਨੂੰ ਵਰਕ ਕਰਨ ਦੀ ਲੋੜ ਹੈ। ਇਸ ਕਰਕੇ ਸਭ ਤੋਂ ਪਹਿਲਾਂ ਆਪਣੇ ਜੀਵਨ ਦੇ ਵਿੱਚ ਅੱਜ ਜਿਹੜਾ ਨਵਾਂ ਸਾਲ ਮਨਾਉਂਦਿਆਂ ਹੋਇਆ ਜੇ ਅਸੀਂ ਕਿਧਰੇ ਇਹ ਸੋਚ ਲਈਏ ਕਿ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਅਰਥਾਂ ਸਮੇਤ ਪੜ੍ਹਨਾ, ਤੁਸੀਂ ਵੇਖੋ ਸਾਡੇ ਕਿੰਨੇ ਜਿਹੜੇ ਸਾਲ ਨੇ ਲਾਈਫ ਦੇ ਉਹ ਅਸੀਂ ਕਈ ਵਾਰੀ ਇਹ ਸੋਚਿਆ ਹੋਏਗਾ ਵੀ ਅੱਜ ਸ਼ੁਰੂ ਕਰਨੇ ਆ ਕੱਲ੍ਹ ਸ਼ੁਰੂ ਕਰਨੇ ਆ, ਪਰ ਦਿਨ ਤੇ ਪੈਰ ਪੈਰ ਤੇ ਘੜੀਆਂ ਆਪ ਘੱਟਾ ਤਿੰਨ ਚੀਜ਼ਾਂ ਸਾਲ ਇਸ ਤਰ੍ਹਾਂ ਹੀ ਲੰਘ ਗਿਆ। ਤੇ ਇਸ ਕਰਕੇ ਗੁਰੂ ਸਾਹਿਬ ਜੀ ਨੇ ਜ਼ਿਕਰ ਕੀਤਾ ਵੀ ਜਿਹੜਾ ਤੂੰ ਕੱਲ੍ਹ ਕੰਮ ਕਰਨਾ ਹੈ ਉਹ ਅੱਜ ਤੋਂ ਹੀ ਸ਼ੁਰੂ ਕਰ, ਕੱਲ੍ਹ ਕਰਾ ਸੋ ਆਜ ਕਰ। ਤੇ ਆਪਣੇ ਜੀਵਨ ਦੇ ਵਿੱਚ ਇਹ ਵੀ ਅਸੀਂ ਜੇ ਆਪਣੇ ਜੀਵਨ 'ਚ ਰੋਜ਼ਾਨਾ 10-20 ਮਿੰਟ ਕੱਢ ਲਈਏ ਨਾ ਨੌਜਵਾਨ ਤੇ ਇੱਕ ਗੁਰੂ ਗ੍ਰੰਥ ਸਾਹਿਬ ਜੀ ਦਾ ਰੋਜ਼ਾਨਾ ਸ਼ਬਦ, ਅੱਜ ਤੁਸੀਂ ਆਏ 2024 ਤੇ ਉਹਨੂੰ 10 ਕੁ ਮਿੰਟ ਲੱਗਦੇ ਨੇ ਪੜ੍ਹਦੇ ਅੱਗੇ ਤੇ ਮੀਨਿੰਗ, ਕਿਉਂਕਿ ਜਿਹਨਾਂ ਦੀ ਪੰਜਾਬੀ ਵੀਕ ਹੋਏਗੀ ਉਹਨਾਂ ਕੋਲ ਵੀ ਅੱਜ ਸੋਫਟਵੇਅਰ ਹੈ ਇੰਗਲਿਸ਼ ਦੇ ਵਿੱਚ ਅਸੀਂ ਪੜ੍ਹ ਸਕਦੇ ਹਾਂ। ਤੇ ਸਾਰਾ ਸਾਲ ਘੱਟੋ ਘੱਟ ਅਸੀਂ 100-150 ਅੰਕ ਕਰ ਲਾਂਗੇ ਜੇ ਅਸੀਂ ਅੱਜ ਤੋਂ ਜੇ ਪਲੈਨਿੰਗ ਬਣਾਈਏ। 1-2 ਸ਼ਬਦ ਰੋਜ਼ ਹੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਘਰ ਪੜ੍ਹਨਾ ਸ਼ੁਰੂ ਕਰ ਦਈਏ ਤੇ ਉਹਨੂੰ ਇਸ ਤਰ੍ਹਾਂ ਪੜ੍ਹਨਾ ਜਿਵੇਂ ਤੁਹਾਡੇ ਚੋਂ ਨਾ ਕਈ ਬੱਚੇ ਸਾਈਕੋਲੋਜੀ ਦੇ ਵਿੱਚ PhD ਕਰਦੇ ਹੋਣਗੇ। ਤੇ ਮੈਂ ਕਈ ਵਾਰੀ ਅਰਜ਼ ਕਰਦਾ ਹੁੰਦਾ ਸਾਈਕੋਲੋਜੀ ਦੀਆਂ ਬਹੁਤ ਸਾਰੀਆਂ ਟਰਮਸ ਨੇ ਜਿਹਦੇ ਨਾਲ ਪੂਰੇ ਪੂਰੇ ਸ਼ਬਦ ਬੰਦੇ ਦੀ ਜਿਹੜੀ ਕਾਉਂਸਲਿੰਗ ਕਰਦੇ ਜਿਹੜੀਆਂ ਥਿਊਰੀਜ਼ ਨੇ ਉਹਨਾਂ ਦੇ ਨਾਲ ਸ਼ਬਦ ਮਿਲਦੇ ਹੋਣਗੇ। ਤੇ ਜਿਵੇਂ ਡਨੀ ਕਰੂਗਰ ਇਫੈਕਟ ਹੈ ਜਾਂ ਮਿਸਿੰਗ ਟਾਈ ਸਿੰਡਰੋਮ, ਇਸ ਤਰ੍ਹਾਂ ਦੀ ਇੱਕ ਟਰਮਨੋਲੋਜੀ। ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬੰਦੇ ਦੀ ਇੱਕ ਪ੍ਰੋਪਰ ਕਾਉਂਸਲਿੰਗ ਕੀਤੀ ਗਈ ਹੈ। ਤੇ ਜੇ ਕਿਧਰੇ ਤੁਹਾਡੇ ਤੋਂ ਨੌਜਵਾਨ ਜਿਹੜਾ PhD ਸਾਈਕੋਲੋਜੀ 'ਚ ਕਰ ਰਿਹਾ ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿਦ ਮੀਨਿੰਗ ਪੜ੍ਹਨਾ ਸ਼ੁਰੂ ਕਰਦੇ, ਇਨ ਫਿਊਚਰ ਸਾਡੇ ਕੋਲ ਸਾਈਕੋਲੋਜੀ ਦੇ ਪੁਆਇੰਟ ਆਫ ਵਿਊ ਦੇ ਨਾਲ ਗੁਰਬਾਣੀ ਦੀ ਵਿਆਖਿਆ ਦੀਆਂ ਬਹੁਤ ਕਿਤਾਬਾਂ ਅਵੇਲੇਬਲ ਹੋ ਜਾਣਗੀਆਂ। ਇਸ ਕਰਕੇ ਮੈਂ ਨੌਜਵਾਨਾਂ ਨੂੰ ਕਹਿੰਦਾ ਹੁੰਦਾ ਜੇ ਤੁਸੀਂ ਸਾਇੰਸ ਦੇ ਫੀਲਡ ਦੇ ਵਿੱਚ ਹੋ ਤਾਂ ਵੀ ਤੁਸੀਂ ਗੁਰਬਾਣੀ ਪੜ੍ਹੋ ਤਾਂ ਕਿ ਤੁਹਾਡਾ ਜਿਹੜਾ ਪਰਸਪੈਕਟਿਵ ਹੈ ਗੁਰਬਾਣੀ ਨੂੰ ਸੋਚਣ ਦਾ ਉਸ ਤਰ੍ਹਾਂ ਦਾ ਬਣ ਜਾਏਗਾ। ਅੱਜ ਅਸੀਂ ਗੋਰਿਆਂ ਦੇ ਵਿੱਚ ਪ੍ਰਚਾਰ ਕਰਨਾ ਹੋਵੇ ਨਾ ਸਾਡੇ ਕੋਲ ਬੜੀਆਂ ਘੱਟ ਕਿਤਾਬਾਂ ਨੇ, ਤੇ ਅਸੀਂ ਜੇ ਉਹਨਾਂ ਨੂੰ ਦੇਣੀਆਂ ਹੋਣ ਇੱਕ ਕਿਤਾਬ ਦੇਣੀ ਹੋਵੇ ਜਿਹੜੀ ਸਿੱਖੀਜ਼ਮ ਦੀ ਫਿਲੋਸਫੀ ਬਿਲਕੁਲ ਡੀਪਲੀ ਬਿਆਨ ਕਰਦੀ ਹੈ। ਤੇ ਕਿਉਂਕਿ ਕਈ ਵਾਰੀ ਨਾ ਦੂਸਰੀਆਂ ਕਮਿਊਨਿਟੀਜ਼ ਨੂੰ ਸਾਡੇ ਜਿਹੜੇ ਸਿੰਬਲਸ ਨੇ ਬਾਹਰੋਂ ਦੇਖ ਕੇ ਉਹਦੇ ਵਿੱਚ ਇੰਟਰਸਟ ਨਹੀਂ ਹੁੰਦਾ, ਉਹਨਾਂ ਦਾ ਇੰਟਰਸਟ ਹੁੰਦਾ ਵੀ ਤੁਹਾਡਾ ਕੰਸੈਪਟ ਆਫ ਗੋਡ ਕੀ ਹੈ, ਤੁਸੀਂ ਹੈਲੋ ਔਰ ਹੈਵਨ ਕਿਹਨੂੰ ਸਮਝਦੇ ਹੋ, ਡੀਪਲੀ ਹੋਰ ਗੱਲਾਂ ਦੇ ਵਿੱਚ ਵੀ ਇਕਨੋਮਿਕ ਸਿਸਟਮ ਕਿਵੇਂ ਦਾ ਸਿਰਜਣ ਲਈ ਗੁਰਬਾਣੀ ਕਹਿੰਦੀ ਹੈ ਤੇ ਸਮਾਜ ਕਿਵੇਂ ਦਾ ਸਿਰਜਣ ਲਈ ਕਹਿੰਦੀ।
इस तरह दे किताबा अवेलेबल नहीं हैं ज्यादा। तो जे पढ़े लिखे नौजवान रोज ही गुरबाणी पढ़न की आदत पा लैन तो अज तो 10-12 साल बाद साडे कोल किन्ने हजार नौजवान होणगे जिहड़े साइकोलॉजी के पॉइंट ऑफ व्यू के नाल कोई साइंस के पॉइंट ऑफ व्यू के नाल गुरु ग्रंथ साहिब कोई हिस्टरी के विच PhD कर रहा होएगा तो साडे कोल ओह किताबां वर्ल्ड की हिस्टरी नाल रिलेट करके आ जाणगीआं। इन्हां एरियाज़ दे उत्ते काम करन दी सानूं लोड़ है। तो गुरु साहब जी ने जिहड़ी बाणी के अंदर जिक्र किया तो वेखो जदों गुरु साहब जी काम करते हैं सब तो वधिया पोलिटिकल सिस्टम इस करके 100 साल सिख भावें जंगलों के विच ने तुहानूं पता कई मुसलमान जदों गुरु साहब कोल जां आइडियोलॉजी समझ लैंदे ने उह अपने उस समय जदों सिखां दे सिरां दा मुल पै रहा सी हिंदू परिवारों के धड़ाधड़ सिख बनते सन दूसरे परिवारों चो क्योंकि सानू जिहड़ा गुरु साहब ने सिखिज़म दिता सीगा उसनू फॉलो करना चाहते सन लोग। इहदा मतलब है अज जदों गुरु साहब जी ने सानू बाणी के अंदर जिक्र किया भी समा आया वो लंघ जाएगा पर इत्थे जदों असी इस थां ते आए हाँ गुरु साहब जी ने जिक्र किया ऐसो ए संसार पेखना रहन ना कहु पई है। दो परमाना की व्याख्या तुहाडे नाल करनी। एक बाबा फरीद जी कहिंदे ने बंदे जिंदगी बहुत लंबी नहीं है बड़ी थोड़ी है जिंदगी तो तुसी वेखो साल इस तरह लंघ गए जिवें 2-3 दिन के विच ही लंघ गया हो बंदा पहला असीं बैठे सी इत्थे फिर हुण अगले साल भी असीं बैठे हाँ। बाबा फरीद जी ने एक एग्जाम्पल दिती है फरीदा जे जाना तिल थोड़े संभल बुक भरे जे जाना शो नंढड़ा तो थोड़ा मान करे। उन्होंने ना पुरातन समय जिहड़ा विआह हुंदा सी ना अज भी शायद जिहड़े कई इलाकों च प्रैक्टिस की जाती है जदों लड़की विआह तो बाद सहुरे घर नूं तुरदी है ना एक पासे पति का पल्ला फड़ाया जाता दूजे पासे उन्हें दाने दे दिते जाते हैं कुछ तो दाने जिहड़े आम करके चौल हुंदे ने ते अपने उत्तों सुटदी हुंदी तुहानूं पता होएगा उहदा कारण सी एक बड़ा वड्डा क्योंकि हिंदू नॉर्थ इंडिया के विच ना दाज की बड़ी वड्डी समस्या रही बंदा कई बार जिंदगी के कई साल ला के पैसा कमाता से ते जदों धीआं दा विआह करना अगों मंग भी हुंदी सी कई थावां ते ते बहुत सारा उन्होंने दाज देना पैंदा सी ते लड़की आम करके पिछले लै चुके परिवार का उन्होंने पता हुंदा सी क्योंकि जिहड़ा फैमिनिन जेंडर है ना उन्होंने परिवार के नाल बड़ा मोह हुंदा तुहानूं पता है कई बार मेल तो इन्ने इमोशनल नहीं होंगे पर वो अपने परिवार का विआह तो बाद भी फिक्र करते ते जान तो पहला पहला ना असल दे विच परिवार लई गुड विशेस मंग रही होंगी ते उन्हां दे भले लई वो जिहड़ी सोच रही होंगी है इस करके वो दाने सुते जाते हैं भी मेरा परिवार जिहड़ा पिछला ना असल दे विच भी फलदा फुलदा रहे। सेम धरती दे उत्ते असीं सदा नहीं बैठे रहना एक एग्जाम्पल मैटाफोरिक लैंग्वेज के एग्जाम्पल दे के बाबा फरीद जी ने कहा जिहड़े थां तो असीं लंघने पए ना आने वाली पीढ़ियां लई भी असीं चंगा समाज सेव देना चंगा इकनोमिक सिस्टम फिर अज इको सिस्टम नूं सेव करन की गल चलती है उहदे लई भी अपना कंट्रीब्यूट पाना ताकि दुनिया के अंदर साढ़े जाण तो बाद साडा कुछ कंट्रीब्यूशन इत्थे रह सके एक जिहड़ा पक्ष है। दूजा बाबा कबीर जी का एक शब्द है वो कहिंदे ने ऐसो ए संसार पेखना रहन ना को पई है रे सूदे सूदे रेग चलो तुम नतर कुदत्ता दई है। अज एक जिहड़ा नवा साल नूं जिथे असीं वेलकम कहना है उन्होंने दो गल्लां कहीं एक ते गल कही भी बंदिया मन बड़ा शैतान है तू अपनी नक की सेहत ते जिंदगी जीवी कहण दा मतलब गुरु वल वेखना ते गुरु दे ज्ञान तो प्रेरणा लै के अपनी जिंदगी जीउण दा यतन करना जे थोड़ा बहुता इधर उधर हिलिया ते काम क्रोध लोभ मोह हंकार दे विच फस के अपनी जिंदगी अजाई गवा लै। दूसरी उदाहरण दित्ती है रैप्टाइल जिहड़े धरती ते तुरन वाले सप आदिक जानवर उह धरती दे नाल जुड़ के तुरदे ने सूदे सूदे रेग चलो तुम जिहड़े रैप्टाइल ने रेग चलते
ਤੇ ਇਹਦਾ ਮਤਲਬ ਹੈ ਵੀ ਉਹ ਧਰਤੀ ਦੇ ਨਾਲ ਜੁੜ ਕੇ ਚੱਲਦੇ ਨੇ, ਤੂੰ ਵੀ ਹੰਬਲ ਰਹਿਣਾ, ਡਾਊਨ ਟੂ ਅਰਥ ਰਹਿਣਾ ਤੇ ਗੁਰੂ ਦੇ ਸਿਸਟਮ ਦੇ ਨਾਲ ਜੁੜ ਕੇ ਰਹਿਣਾ। ਜੋ ਉਹਦੇ ਵਿੱਚ ਥੋੜਾ ਜਿਹਾ ਵੀ ਰੂਮ ਹੋਇਆ ਨਾ ਕਿਧਰੇ, ਤੂੰ ਇੱਕ ਵੀ ਜੀਵਨ ਦੇ ਵਿੱਚ ਬੈਡ ਹੈਬਿਟ ਜਾਂ ਕਿਸੇ ਸੰਗਤ ਦੇ ਵਿੱਚ ਚਲਾ ਗਿਆ। ਤੁਸੀਂ ਵੇਖੋ, ਮੈਂ ਇਹਨਾਂ ਗੱਲਾਂ ਵੱਲ ਵੀ ਨੌਜਵਾਨਾਂ ਦਾ ਧਿਆਨ ਜ਼ਰੂਰ ਦਵਾਉਣਾ, ਕਿਉਂਕਿ ਪਿਛਲੇ ਸਾਲ ਬੜੇ ਨੌਜਵਾਨ ਹੋਣਗੇ ਜਿਨ੍ਹਾਂ ਨੇ ਨਵਾਂ ਸਾਲ ਮਨਾਇਆ ਹੋਏਗਾ। ਬਹੁਤ ਸਾਰੇ ਲੋਕ ਨੇ ਅੱਜ ਧਰਤੀ 'ਤੇ ਨਹੀਂ, ਕਿਉਂਕਿ ਉਹਨਾਂ ਨੇ ਸ਼ੌਂਕ ਦੇ ਵਿੱਚ ਡੱਗ ਲਿਆ, ਓਵਰਡੋਜ਼ ਹੋ ਗਏ, ਅਤੇ ਇਸ ਸਾਲ ਦੇ ਵਿੱਚ ਅੱਜ ਉਹ ਨਵਾਂ ਸਾਲ ਨਹੀਂ ਮਨਾ ਸਕ ਰਹੇ। ਇਸ ਕਰਕੇ ਇੱਕ ਛੋਟਾ ਜਿਹਾ ਲਿਆ ਹੋਇਆ ਗਲਤ ਫੈਸਲਾ, ਕਿਉਂਕਿ ਅਮਰੀਕਾ 'ਚ 2022 ਦੇ ਵਿੱਚ ਤਕਰੀਬਨ 1,00,000 ਤੇ 10,00,000 ਨੌਜਵਾਨਾਂ ਦੀਆਂ ਮੌਤਾਂ ਹੋਈਆਂ ਸਨ ਇੱਥੇ, ਅਤੇ ਤਕਰੀਬਨ ਉਹਦੇ ਨਾਲ ਥੋੜ੍ਹੀਆਂ ਜਿਹੀਆਂ ਘੱਟ ਵੀ ਥੋੜ੍ਹਾ ਜਿਹਾ ਅੰਕੜਾ ਹੋ ਸਕਦਾ। ਇਸ ਸਾਲ ਵੀ ਜਿਹਦੇ 'ਚ ਜੌਂਬੀ ਡਰੱਗਸ ਨੇ, ਜਿਹਦੇ 'ਚ ਜੈਂਟਾ ਜੀਨ ਹੈਗਾ, ਜਲਾਜੀਨ ਹੈਗਾ ਜਾਂ ਫੈਂਟਾਨਾਈਲ ਵਗੈਰਾ ਹੈਗੇ ਨੇ, ਉਹਨਾਂ ਨੇ ਸ਼ੌਂਕ ਦੇ ਵਿੱਚ ਇੱਕ ਵਾਰੀ ਲੈ ਲਏ, ਉਸ ਤੋਂ ਬਾਅਦ ਅੱਜ ਉਹ ਜਾਣ ਤੋਂ ਹੱਥ ਧੋ ਬੈਠੇ ਨੇ। ਇਹ ਜਿਹੜਾ ਬਾਬਾ ਕਬੀਰ ਜੀ ਕਹਿ ਰਹੇ ਨਾ, ਸੂਧੇ ਸੂਧੇ ਰੇਗ ਚਲੋ ਤੂੰ, ਜਿੰਨੇ ਖਾਸ ਕਰਕੇ ਨੌਜਵਾਨ ਅਸੀਂ ਬੈਠੇ, ਤੁਸੀਂ ਇਹ ਮਨ ਦੇ ਅੰਦਰ ਧਿਆਨ ਰੱਖਣਾ ਕਿ ਕਈ ਵਾਰੀ ਕੰਪਨੀ ਦੇ ਵਿੱਚ ਇਹ ਆਉਣ ਵਾਲਾ ਸਾਲ ਜਿਹੜਾ ਇਹ ਜੇ ਹੈਪੀ ਅਸੀਂ ਬਤੀਤ ਕਰਨਾ ਤੇ ਕੁਝ ਚੀਜ਼ਾਂ ਤੇ ਸਾਨੂੰ ਕੰਮ ਕਰਨਾ ਪਏਗਾ। ਇੱਕ ਤੇ ਖਾਣ ਪੀਣ ਤੇ ਸਾਨੂੰ ਜਿਹੜਾ ਗੁਰੂ ਸਾਹਿਬ ਜੀ ਨੇ ਜ਼ਿਕਰ ਕੀਤਾ, ਬਾਬਾ ਹੋਰ ਖਾਣਾ ਖੁਸ਼ੀ ਕੁਆਰ, ਜਿੱਤ ਖਾਧਾ ਤਨ ਪੀੜੀਆ, ਮਨ ਮੈਂ ਚੱਲਿਆ ਵਿਕਾਰ, ਤੇ ਜਿਹਦੇ ਨਾਲ ਮਨ ਦੇ ਵਿੱਚ ਵਿਕਾਰ ਪੈਦਾ ਹੋਣ। ਇਸ ਲਈ ਬਾਬਾ ਜੀ ਅੱਜ ਦੇ ਸ਼ਬਦ ਦੇ ਅੰਦਰ ਜਿਹੜਾ ਜ਼ਿਕਰ ਕਰ ਰਹੇ ਨੇ, ਉਹ ਅਸਲ ਦੇ ਵਿੱਚ ਅਸੀਂ ਡਰੱਗਸ ਦਾ ਜਿਹੜਾ ਸ਼ਿਕਾਰ ਨਹੀਂ ਹੋਣਾ, ਬੈਡ ਕੰਪਨੀ ਦਾ ਸ਼ਿਕਾਰ ਨਹੀਂ ਹੋਣਾ। ਇਸ ਕਰਕੇ ਗੁਰੂ ਦੀ ਬਾਣੀ ਦੇ ਨਾਲ ਅਸੀਂ ਜੀਵਨ ਦੇ ਵਿੱਚ ਜੁੜ ਕੇ ਰਹਿਣਾ। ਅੱਜ ਦਾ ਜਿਹੜਾ ਸ਼ਬਦ ਹੈ ਸਾਨੂੰ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਮਿੱਤਰ ਬਣਾਉਣ ਦੇ ਲਈ ਕਹਿ ਰਿਹਾ ਹੈ। ਇਸ ਲਈ ਗੁਰੂ ਸਾਹਿਬ ਜੀ ਨੇ ਅੱਜ ਦੇ ਸ਼ਬਦ ਦੇ ਅੰਦਰ ਜ਼ਿਕਰ ਕੀਤਾ, ਕਈ ਵਾਰੀ ਭਾਵੇਂ ਆਪਣੇ ਲੋਭ ਲਈ ਆਈਏ, ਪਰ ਗੁਰੂ ਦਾ ਦਰ ਇਹੋ ਜਿਹਾ ਹੈ। ਇੱਥੇ ਸਾਡੀਆਂ ਦੁਨਿਆਵੀ ਅਰਦਾਸਾਂ ਵੀ ਅੱਜ ਸਾਰਿਆਂ ਨੇ ਅਸੀਂ ਕਰਨੀਆਂ ਨੇ, ਅਰਦਾਸਾਂ ਦੇ ਨਾਲ ਨਾਲ ਅਸੀਂ ਇਸ ਆਈਡੀਓਲੋਜੀ ਨੂੰ ਵੀ ਆਪਣੇ ਜੀਵਨ ਦੇ ਵਿੱਚ ਅਪਣਾ ਕੇ ਜੀਣਾ ਹੈ। ਆਪਣੇ ਲੋਕ ਕੋ ਕੀਨੋ ਮੀਤ ਸਗਲ ਮਨੋਰਥ ਮੁਕਤ ਭਗਦੀਤ, ਹਜ਼ੂਰ ਕਹਿੰਦੇ ਨੇ ਆਪਣੇ ਸਵਾਏ ਰਿਦਾ ਲੈ ਤਾਰਿਆ, ਅਸੀਂ ਆਪਣੇ ਸਵਾਰਥ ਦੇ ਨਾਲ ਜੁੜੇ ਹੋਏ। ਧੰਨ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ, ਪਰ ਮੈਂ ਆਪਣੇ ਸਵਾਰਥ ਲਈ, ਵੇਖੋ ਇਹ ਵੀ ਸਾਡਾ ਸਵਾਰਥ ਹੈ। ਇੱਕ ਵਿਦਵਾਨ ਨੇ ਸਭ ਅਰਥ ਵੀ ਆਪਣੇ ਲਈ ਜਿਹੜਾ ਯਤਨ ਕਰਨਾ, ਸਭ ਤੋਂ ਜ਼ਿਆਦਾ ਆਪਣੇ ਲਈ ਯਤਨ ਹੈ ਸਪਿਰਚੁਅਲ ਗਰੋਥ ਲਈ ਯਤਨ ਕਰਨਾ, ਵੀ ਸੱਚ ਲਈ, ਸੰਤੋਖ ਲਈ, ਬਾਣੀ ਦੇ ਲਈ, ਨਾਮ ਦੇ ਨਾਲ ਜੁੜਨਾ। ਅੱਜ ਜਿੱਥੇ ਅਸੀਂ ਨਵੇਂ ਨਵੇਂ ਰਿਜ਼ੋਲਿਊਸ਼ਨ ਲੈਣੇ ਨੇ, ਉੱਥੇ ਅਸਲ ਦੇ ਵਿੱਚ ਅਸੀਂ ਗੁਰੂ ਸਾਹਿਬ ਜੀ ਦੀ ਬਾਣੀ ਦਾ ਵੀ ਸੰਕਲਪ ਕਰਨਾ ਵੀ ਅੱਜ ਤੋਂ ਬਾਅਦ ਸਾਡੀ ਜ਼ਿੰਦਗੀ ਦਾ ਇੱਕ ਜਿਹੜਾ ਪੋਰਸ਼ਨ ਘੱਟੋ ਘੱਟ ਰੋਜ਼ਾਨਾ ਅੱਧਾ ਪੌਣਾ ਘੰਟਾ ਕੱਢ ਕੇ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਤਰਜੀਹ ਦੇ ਸਕੀਏ। ਇਸ ਕਰਕੇ ਗੁਰੂ ਸਾਹਿਬ ਜੀ ਅੱਜ ਦੇ ਸ਼ਬਦ ਦੇ ਅੰਦਰ ਜ਼ਿਕਰ ਕਰ ਰਹੇ ਨੇ, ਦੂਖ ਦੋਖ ਰੋਗ ਦਰਦ ਰੋਗ ਸਗਲ ਵਿਦਾਰੇ। ਇਹ ਜਿਹੜਾ ਸਾਡਾ ਆਉਣ ਵਾਲਾ ਸਾਲ ਹੈ ਨਾ, ਬਹੁਤ ਸਾਰੇ ਦੁੱਖ ਨੇ। ਜਦੋਂ ਬੰਦਾ ਮਾਨਸਿਕ ਤੌਰ 'ਤੇ ਚਿੰਤਾ, ਐਂਗਜ਼ਾਇਟੀ, ਡਿਪਰੈਸ਼ਨ ਦੇ ਵਿੱਚ ਜਾਂਦਾ ਹੈ, ਉਹ ਸਾਡੀ ਮਾਨਸਿਕਤਾ ਦੇ ਕਰਕੇ ਹੁੰਦੇ ਨੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਨੂੰ ਕੀ ਕਰਦੀ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਤਾ ਬਣਾ, ਸਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਦੀ ਹੈ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਾਲ ਦੁੱਖ ਅਤੇ ਦਰਦ ਉਤਰਦੇ ਨੇ। ਹਜ਼ੂਰ ਜ਼ਿਕਰ ਕਰਦੇ ਨੇ ਰਸਨਾ ਗੀਤੀ ਬੋਲਤ ਰਾਮ, ਜਿਹੜੀ ਰਸਨਾ ਹੈ ਇਹ ਮੇਰੀ ਗਿੱਜ ਗਈ, ਗਿੱਜ ਦਾ ਮਤਲਬ ਐਡਿਕਟਡ ਹੋ ਗਈ ਹੈ, ਵੀ ਰੱਬ ਦੇ ਗੁਣ ਗਾਉਣ ਲੱਗ ਪਈ। ਇਹਦਾ ਮਤਲਬ ਸੱਚ, ਸੰਤੋਖ, ਦਇਆ, ਧਰਮ, ਪਰਉਪਕਾਰ, ਨੇਕੀ, ਜੋ ਗੁਰਬਾਣੀ ਦੀ ਆਈਡੀਓਲੋਜੀ ਹੈ ਨਾ ਉਹਦੇ ਮੁਤਾਬਕ ਇਹ ਬੋਲਦੀ ਹੈ। ਪੂਰਨ ਹੋਏ ਸਗਲੇ ਕਾਮ, ਜਦੋਂ ਗੁਰਬਾਣੀ ਤੇ ਨਾਮ ਦੇ ਨਾਲ ਰਸਨਾ ਜੁੜ ਗਈ ਫਿਰ ਜੀਵਨ ਦੇ ਸਾਰੇ ਕੰਮ ਪੂਰੇ ਹੁੰਦੇ ਨੇ। ਤੇ ਹਜ਼ੂਰ ਨੇ ਆਖਰ ਜ਼ਿਕਰ ਕੀਤਾ, ਅਨੇਕ ਵਾਰ ਨਾਨਕ ਬਲਹਾਰਾ ਸਫਲ ਦਰਸ਼ਨ ਗੋਬਿੰਦ ਹਮਾਰਾ, ਰੱਬ ਦਾ ਦਰਸ਼ਨ ਕਰਨਾ। ਗੁਰਬਾਣੀ ਕਹਿੰਦੀ ਰੱਬ ਸਾਰਿਆਂ ਦੇ ਅੰਦਰ ਵੱਸਦਾ, ਜਦੋਂ ਗੁਰਬਾਣੀ ਨੂੰ ਅਸੀਂ ਅਪਣਾ ਲਾਂਗੇ ਅਸੀਂ ਹੀ ਰੱਬ ਦਾ ਰੂਪ ਬਣ ਜਾਂਦੇ ਹਾਂ। ਰੱਬ ਨਹੀਂ ਬਣ ਸਕਦੇ, ਰੱਬ ਦਾ ਰੂਪ ਬਣਨਾ ਅਸੀਂ,
ਜਿਵੇਂ ਬਾਬਾ ਕਬੀਰ ਜੀ ਜ਼ਿਕਰ ਕਰਦੇ ਨੇ, ਕਬੀਰ ਤੂੰ ਤੂੰ ਕਰਤਾ ਤੂੰ ਹੁਆ, ਮੁਝਨਾ ਰਹਾ ਨਾ ਹੂੰ ਜਬ ਆਪਾ ਪਰਕਾ ਮਿਟ ਗਿਆ, ਜਦ ਦੇਖੋ ਤਦ ਤੂੰ। ਇਸ ਕਰਕੇ ਅੱਜ ਦੇ ਸਮੁੱਚੇ ਸ਼ਬਦ ਦੇ ਵਿੱਚ ਅਤੇ ਜੋ ਅਸੀਂ ਗੁਰੂ ਦੇ ਦਰ 'ਤੇ ਬੈਠੇ ਹਾਂ, ਨੌਜਵਾਨਾਂ ਨੂੰ ਬੇਨਤੀ ਹੈ ਖਾਸ ਕਰਕੇ ਵੀ ਸਾਨੂੰ ਬਾਣੀ ਆਪ ਪੜ੍ਹਨ ਦੀ ਆਦਤ ਪਾਉਣੀ ਚਾਹੀਦੀ ਹੈ, ਆਪਣੀ ਹਿਸਟਰੀ ਨੂੰ ਸਮਝੀਏ, ਫਿਰ ਅਸੀਂ ਆਪਣੇ ਆਪ ਨੂੰ ਕੌਮ ਦਾ ਖਾਲਸਾ ਪੰਥ ਦਾ ਅੰਗ ਸਮਝ ਕੇ ਅਸੀਂ ਜਿਹੜੇ ਵੀ ਫੀਲਡ ਦੇ ਵਿੱਚ ਹਾਂ, ਭਾਵੇਂ ਇਕੋਨਮੀ ਦੇ ਫੀਲਡ ਦੇ ਵਿੱਚ, ਕੋਈ ਸਾਈਕੋਲੋਜੀ ਦੇ ਸਾਇੰਸ ਦੇ ਫੀਲਡ ਦੇ ਵਿੱਚ, ਹਰ ਜਿੱਥੇ ਵੀ ਹਾਂ ਉੱਥੇ ਹੀ ਅਸੀਂ ਕੌਮ ਦੇ ਲਈ ਬੜੀ ਵੱਡੀ ਸੇਵਾ ਕਰ ਸਕਦੇ ਹਾਂ, ਉਹ ਦੇ ਸਕਦੇ ਹਾਂ ਕੌਮ ਨੂੰ ਕੰਮ, ਜਿਹਦੇ ਲਈ ਅਸੀਂ ਇਨ ਫਿਊਚਰ ਇਹੋ ਜਿਹਾ ਸਟੈਂਡਰਡ ਆਪਣੇ ਸਮਾਜ ਦਾ ਬਣਾ ਲਈਏ ਵੀ ਲੋਕ ਸਾਡੀ ਬੋਲੀ, ਜਿਵੇਂ ਅਸੀਂ ਦੂਜਿਆਂ ਦੀ ਸਿੱਖਦੇ ਹਾਂ, ਸਾਡੀ ਬੋਲੀ ਸਿੱਖਣ, ਸਾਡੇ ਲਿਬਾਸ ਪਾਉਣ, ਸਾਡਾ ਨਵਾਂ ਸਾਲ ਮਨਾਉਣ, ਅਤੇ ਸਾਡੇ ਨਾਲ ਉਹ ਖੁਸ਼ੀਆਂ ਸੈਲੀਬ੍ਰੇਟ ਕਰਕੇ ਉਹ ਸੋਚ ਸਕਣ ਵੀ ਇਹੋ ਜਿਹਾ ਸਮਾਜ ਹੈ ਵੀ ਸਾਨੂੰ ਵੀ ਉਹਦੀ ਰੀਸ ਕਰਨ ਦੀ ਲੋੜ ਹੈ। ਗੁਰੂ ਸਾਹਿਬ ਜੀ ਕਿਰਪਾ ਕਰਨ, ਇਹ ਅੱਜ ਸਾਡਾ ਨਵੇਂ ਸਾਲ ਦਾ ਜਿਹੜਾ ਅਸੀਂ ਮੈਸੇਜ ਲੈ ਕੇ ਜਾਈਏ ਅਤੇ ਅਸੀਂ ਪਲ ਪਲ ਆਪਣੀ ਜ਼ਿੰਦਗੀ ਨੂੰ ਗੁਰੂ ਦੇ ਨਾਲ ਜੁੜ ਕੇ ਇੰਜੋਏ ਕਰ ਸਕੀਏ, ਗਲਤੀਆਂ ਭੁੱਲਾਂ ਦੀ ਖਿਮਾ ਕਰਦੇ ਹੋਏ ਫਤਿਹ ਦੀ ਸਾਂਝ ਕਰੋ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦੀ ਹਾਂ ਭਾਈ ਸਾਹਿਬ ਭਾਈ ਮੋਹਨ ਸਿੰਘ ਹੋਣਾ ਦਾ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਸ਼ਬਦੀ ਵਿਚਾਰ ਸਰਵਣ ਕਰਾਉਂਦਿਆਂ ਹੋਇਆਂ ਆਪਣੇ ਵਿਚਾਰਾਂ ਦੁਆਰਾ ਯਾਦ ਕੀਤਾ। ਸੋ ਹੁਣ ਬੇਨਤੀ ਕਰਾਂਗਾ ਸਤਿਕਾਰਯੋਗ ਭਾਈ ਸਾਹਿਬ ਭਾਈ ਤਰਲੋਕ